दर्शकों प्रोग्राम अज का मसला च एक बार तुहाडा फिर स्वागत करदा हाँ। चोणां दा पिड़ पक चुकिया पूरी तरह, पंजाब दे विच पूरी गर्मजोशी है। असी हर पासे इस तरह का विस्तार देख रहे हैं जिथे हर कोई अपनी गल बड़ी बेबाकी नाल कह रहा है, लेकिन देखना यह बनता है कि साडा सारिआं दा अक्सर गिला रहिंदा है कि सानू साडे हाण दा समाज नहीं मिलिया। सानू अक्सर गिला रहिंदा है कि साडे नाल ज्यादती होई, सानू साडियां सदरां साडे चाह साडियां ख्वाहिशां जिहड़ियां पूरियां नहीं होईआं। सानू व्यवस्था ने कुछ नहीं दिता, साढ़े गिले रेंदे है कि साढ़े बच्चों वधिया पढ़ाई नहीं मिली, साडा गिला रेंदा है कि सानू वधिया रहन ढंग नहीं मिलिया, साढ़े हिस्से की जिंदगी कोई दूजा चुरा के लै गया। पर जदों वारी आउंदी है कि साडी जिम्मेवारी, असी जदों अपने शासक चुनने हैं, जदों असी अपने लिए राज करन वाले चुनने हैं, नीतियां बनाउन वाले चुनने हैं, राज करना शायद शब्द गलत है, लोकतंत्र च राजे तो होंगे नहीं, लेकिन साढ़े लोग जिहड़े नीतियां बनाउन वाले आ उन्हां दी चोण वेले असी कितें अपने कम्मां कारां च खपत रहिंदे आ। मैनूं लगता है कि कुछ गलतियां सानूं वड्डी जिम्मेवारी जिहड़ी दित्ती है लोकतंत्र दे विच, उह सानूं 5 साल लई फिर तो एक डूंघे खूह च सुट जांदे। अज जिम्मेवारी दा दिन है, अज बहस करनी बनती है। पंजाब दे सरोकार असी इस मंच तो लैके तुहाडे रूबरू हैं कि पंजाब जिहड़ा है उहदे मुद्दे की ने, पंजाब दे लोगां दी सोच किहो जी है, चोणां दे विच पंजाब दे लोगां दी सरगर्मी, पंजाब दे लोगां दी शमूलीयत किहो जी होनी चाहीदी सी, ते किस पद्धर ते असीं इह शमूलीयत इहदे विच कर रहे हैं, कित्थे कु खड़े हैं। सो मैनूं लगदा है कि इह मंच ते जिहड़े मेहमान साडे कोल आए आ उहनां दी हाज़री च मैं अपनी गल लंबी करां ते ज्यादती होऊगी। मेरे नाल जिहड़े मेहमान बैठे ने बहुत खास ने, बहुत खास ने, खास तौर ते मेरी जिंदगी च बड़ा वड्डा असर रखदे आ। जसवंत सिंह कंवल, पंजाबी मानसिकता च वसिया होया नाम, मैनूं इह लगदा है कि कंवल साहब दीआं लिखतां तों बिना पंजाब दा कल्चर, पंजाब दी संस्कृति, पंजाब दा साहित अधूरा है। कंवल साहब दी कलम चों पूरा पंजाब दिसदा है। कंवल साहब प्रसिद्ध नावलकार कवां ते गल नहीं बनदी, समुच्चा मुहांदरा पंजाब दा इन्हां दे चेहरे चों देखिया जा सकदा। दूजे साडे कोल प्रिंसीपल सुरेश सेठ जी बैठे ने, सिक्ख्या शास्त्री ने, प्रसिद्ध पत्रकार ने, कालमनवीस ने, अच्छे बुद्धिजीवी ने। अर्थ शास्त्र की गल असीं इन्हां तों करांगे। साढ़े कोल तीजे मेहमान ओम प्रकाश गासो जी, पंजाब दे प्रसिद्ध लेखक, और मैं कहना हुंदा कि शब्दों का प्रवाह जे इन्हां दी जुबान की गल करनी होवे, दार्शनिकता की गल करनी होवे, पंजाबी चेतना की गल करनी होवे, गासो साहब का नाम बड़ा ही पछाणिया होया नाम है। सो तुसीं साडे नाल रहना 0181-282-4161 ते 0181-282-4164, दो संपर्क लाइना खुलियां ने, तुसीं साडे नाल राबता बनाउणा। मुद्दा बड़ा संवेदनशील है, तुसीं साडे नाल अपनी गल शामिल करके इस मंच की खूबसूरती नूं होर विस्तार देना है। मैं गलबात की शुरुआत करां। कंवल साहब, तुहानूं इस मंच तों दूरदर्शन दे विहड़े च असीं जिउयां आखदे हां, पूरा पंजाब कई वारी तुहाडे वल देखदा है, बहुत सारे लेखक जिहड़े ने उह तुहानूं पढ़ के बने, बहुत सारे लोगों के मन दे विच मैनूं लगदा है कि जे कलम चुकण दा फुरना फुरिया ते तुहाडे नॉवल पढ़ के, पंजाब दी जिहड़ी भाषा है तुसां उह लिखी है, अज जिहड़ा तुसीं दृश्य देखदे पए हो, जे इतिहास तों सिद्ध मैं सवाल करां, इतिहासक परिपेक्ष दे विच जे देखिए, ते आज़ादी तो बाद ते हुण तक दीआं चोणां दे जिहड़े वक्खरे वक्खरे बदलदे रंग सरूप, पंजाब दा बदलदा मुहांदरा किन्हां शब्दां च बयान करोगे? मैं इह सोचदा कि सानूं वड्डियां वड्डियां आसां सन कि देश आज़ाद होएगा ते बड़ी खुशहाली आएगी जी, पर असीं आज़ाद हो जाण बाद पिछली गुलामी नालों भी पिछे आ रहे महसूस करदे आ जी। पंजाब जिहड़ा है सिर सी सारे हिंदुस्तान दा, बड़ी वड्डी प्रफुल्लता नाल, खुराक नाल, सूरमगति नाल, जो इहने पैंतरे ले और इतिहास नूं शाबाश दित्ती जी, ਉਹ ਹੁਣ ਖੁਰਦੀ ਜਾ ਰਹੀ ਹੈ, ਬਿਲਕੁਲ ਖੁਰਦੀ ਜਾ ਰਹੀ ਹੈ। ਇਸ ਕਰਕੇ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪੰਜਾਬ ਖੁਰੇ ਨਾ, ਆਜ਼ਾਦੀ ਆ ਜਾਣ ਬਾਅਦ ਇਹਨੂੰ ਉੱਠਣਾ ਚਾਹੀਦਾ, ਪ੍ਰਫੁੱਲਤ ਹੋਣਾ ਚਾਹੀਦਾ। ਸਾਡੇ ਜਿਹੜੇ ਕਾਮੇ ਮਨੁੱਖ ਹੈ ਉਹ ਧੜਾ ਧੜ ਬਾਹਰ ਨੂੰ ਜਾ ਰਹੇ ਆ ਜੀ, ਔਰ ਪੰਜਾਬ ਜਿਹੜਾ ਹੈ ਉਹਨਾਂ ਦੀ ਮਿਹਨਤ ਖੁਣੋਂ ਖੁੱਟ ਨਖੁੱਟਦਾ ਪਿਛਾਂ ਨੂੰ ਤੁਰਿਆ ਆ ਰਿਹਾ ਜੀ। ਇਹ ਵੀ ਇੱਕ ਸਾਡੇ ਲਈ ਘਾਟੇ ਵਾਲੀ ਗੱਲ ਹੈ ਜੀ। ਮੈਂ ਸਮਝਦਾ ਕਿ ਇਹਦੇ ਵਿੱਚ ਸਰਕਾਰ ਵੀ ਜੇ ਜ਼ਿਆਦਾ ਥੋੜ੍ਹਾ ਜਿਹਾ ਧਿਆਨ ਦੇਵੇ ਅਤੇ ਇਸ ਗੱਲ ਨੂੰ ਰੋਕਣ ਦੀ ਕੋਸ਼ਿਸ਼ ਕਰੇ, ਪੰਜਾਬ ਉੱਠ ਸਕਦਾ ਹੈ। ਪੰਜਾਬ ਕੋਲ ਪੁਰਾਣੀਆਂ ਰਵਾਇਤਾਂ ਨੇ ਉੱਠਣ ਦੀਆਂ, ਇਹਨੇ ਬੜੇ ਮਾਰ ਕੇ ਮਾਰੇ ਆ, ਇਹ ਇਸ ਕੰਗਾਲੀ ਨੂੰ ਦੂਰ ਕਰ ਸਕਦਾ ਹੈ, ਪਰ
जे सरकार ये थोड़ा जा हथ दे उचेचे तौर पर तो लगता है कि सरकार चुनने के भी तो लोगों ने अगे आना होंगे कि कुछ गलतियां साढ़े को भी अपने जेडे नीतिवान ने चुनने हुई हैं। असल गल ये है कि लोग हाले लोक राज दे पहलू नू ठीक तरह लेंदे नहीं समझते नहीं। एक बड़ा बड़ा सवाल है जी आज़ादी सानू दिती गई है आज़ादी ज़्यादा है असी उनू कमाउण दे अजे काबल नहीं होए जी। आज़ादी वैसे सेठ साहब आज़ादी अर्न करनी पैंदी कमाउणी पैंदी बड़ा सोहना सवाल कीता कि असी आज़ादी कमाई नहीं लगती उहदा मुल नहीं उहदे च असी सगों पिछे गए उहदा मुल नहीं तारिया इहदा मतलब है कि असी इहदे अर्थ नहीं समझे ਕਿਵੇਂ ਅਰਥ ਸਮਝ ਸਕਦੇ ਸੀ ਸਾਡੇ ਕੋਲ ਐਜੂਕੇਸ਼ਨ ਸੀਗੀ ਸਾਡੇ ਕੋਲ ਰਵਾਇਤਾਂ ਸੀ ਸਾਡੇ ਕੋਲ ਭਗਤੀ ਲਹਿਰਾਂ ਸੀ ਸਾਡੇ ਕੋਲ ਦਾਰਸ਼ਨਿਕ ਫਲਸਫਾ ਸੀ ਅਤੇ ਫਿਰ ਅਜੇ ਵੀ ਕੁਛ ਨਹੀਂ ਕੀਤਾ ਪਿਛਾਹ ਨੂੰ ਗਏ ਹੈ। ਕਮਲ ਸਾਹਿਬ ਨੇ ਬੜੇ ਹੀ ਵਧੀਆ ਤਰੀਕੇ ਨਾਲ ਸਾਨੂੰ ਇੱਕ ਪ੍ਰਸ਼ਨ ਚਿੰਨ੍ਹ ਦੇ ਸਾਹਮਣੇ ਖੜਾ ਕਰਤਾ ਮੁੱਲ ਤਾਰਨ ਦਾ ਜੀ। ਮੁੱਲ ਕਿਹਨਾਂ ਨੇ ਤਾਰਨਾ ਸੀ? ਮੁੱਲ ਤਾਰਨਾ ਸੀ ਸਿੱਖਿਆ ਸ਼ਾਸਤਰੀਆਂ ਨੇ, ਬਿਲਕੁਲ। ਮੁੱਲ ਤਾਰਨਾ ਸੀ ਸਾਹਿਤਕਾਰਾਂ ਨੇ, ਮੁੱਲ ਤਾਰਨਾ ਸੀ ਬੁੱਧੀਜੀਵੀਆਂ ਨੇ, ਔਰ 49% ਆਬਾਦੀ ਨੌਜਵਾਨਾਂ ਦੀ ਮੁੱਲ ਤਾਰਨਾ ਸੀ ਉਹਨਾਂ ਨੇ ਜੀ। ਔਰ ਮਹਿਲਾਵਾਂ ਜਿਹਨਾਂ ਨੂੰ ਅਸੀਂ ਵੀ ਕਹਿੰਦੇ ਹਾਂ ਕਹਿਦੀਆਂ ਮਹਿਲਾਵਾਂ, ਉਹਨਾਂ ਨੇ ਵੀ ਮੁੱਲ ਤਾਰਨਾ ਸੀ ਜਿਹੜਾ ਕਿ ਸਦੀਆਂ ਤੱਕ ਆਪਣੇ ਬੰਧਨਾਂ 'ਚ ਬੰਧੀਆਂ ਰਹੀਆਂ। ਹੁਣ ਇਸ ਵੇਲੇ ਇਹ ਜਿਹੜੀਆਂ ਪਾਰਲੀਮੈਂਟ ਚੋਣਾਂ ਅਤੇ ਪੰਜਾਬ ਦੇ ਸਰੋਕਾਰ ਦੀ ਅਸੀਂ ਜਦੋਂ ਗੱਲ ਕਰਦੇ ਹਾਂ ਤਾਂ ਮੈਂ ਸਮਝਦਾ ਕਿ ਇਹਨਾਂ ਪਾਰਲੀਮੈਂਟਰੀ ਚੋਣਾਂ ਦਾ ਬਹੁਤ ਬੜਾ ਮਹੱਤਵ ਹੈ ਜੀ, ਕਿਉਂਕਿ ਹਰ ਪਾਰਲੀਮੈਂਟਰੀ ਚੋਣਾਂ ਦਾ ਮਹੱਤਵ ਹੁੰਦਾ। ਲੇਕਿਨ ਹੁਣ ਥੋੜ੍ਹੀ ਜਿਹੀ ਜਾਗਰਿਤੀ ਮੈਂ ਦੇਖ ਰਿਹਾ, ਇੱਕ ਸਾਹਿਤਕਾਰ ਦੇ ਨਾਤੇ ਵੀ, ਇੱਕ ਪੱਤਰਕਾਰ ਦੇ ਨਾਤੇ ਵੀ, ਔਰ ਉਹ ਮੈਂ ਇਹ ਦੇਖ ਰਿਹਾ ਕਿ ਲੋਕ ਅੱਕ ਗਏ ਨੇ ਭ੍ਰਿਸ਼ਟਾਚਾਰ ਤੋਂ, ਮਹਿੰਗਾਈ ਤੋਂ, ਬੇਕਾਰੀ ਤੋਂ, ਔਰ ਇਸ ਕਰਕੇ ਇਹ ਮੁਲਕ ਇੱਕ ਕਰਵਟ ਬਦਲਣਾ ਚਾਹੁੰਦਾ, ਔਰ ਇਸੇ ਤਰ੍ਹਾਂ ਪੰਜਾਬ ਵੀ ਕਰਵਟ ਬਦਲਣਾ ਚਾਹੁੰਦਾ। ਇੱਥੇ ਦੀ ਕਿਰਸਾਨੀ, ਇੱਥੇ ਦੇ ਨੌਜਵਾਨ, ਬੇਕਾਰ ਨੌਜਵਾਨ। ਤੁਹਾਡੀ ਤੁਹਾਡੀ ਨਜ਼ਰ 'ਚ ਅਸੀਂ ਇੱਕ ਇਤਿਹਾਸਕ ਮੋੜ 'ਤੇ ਹਾਂ। ਹਾਂਜੀ ਗਾਸੋ ਸਾਹਿਬ, ਪੰਜਾਬ ਦਾ ਜਿਹੜਾ ਪੰਜਾਬ ਦੀ ਚੇਤਨਾ ਹੈ, ਪੰਜਾਬ ਦੇ ਲਿਖਣ ਵਾਲੇ ਆ, ਪੰਜਾਬ ਦਾ ਜਿਹੜਾ ਯੂਥ ਹੈ, ਨੌਜਵਾਨ ਹੈ, ਪੰਜਾਬ ਦਾ ਜਿਹੜਾ ਪੜ੍ਹਿਆ ਲਿਖਿਆ ਵਰਗ ਹੈ, ਇੰਨੇ ਇੰਨੀਆਂ ਸਹੂਲਤਾਂ ਦੇ ਬਾਵਜੂਦ ਜੇ ਅਜੇ ਚੇਤਨਾ ਹੀ ਨਹੀਂ ਆਈ ਤਾਂ ਇਹ 70 ਸਾਲ ਦਾ ਸਫ਼ਰ ਐਵੇਂ ਗਵਾਏ। ਰੰਧਾਵਾ ਸਾਹਿਬ, ਗੱਲ ਇੰਝ ਨਹੀਂ ਹੈ ਜੀ, ਮੈਂ 3 ਸ਼ਬਦ ਤੁਹਾਡੇ ਨਾਲ ਸਾਂਝੇ ਕਰਦਾ, ਦਰਸ਼ਕਾਂ ਨਾਲ ਵੀ ਅਤੇ ਉਹਨਾਂ ਸਰੋਤਿਆਂ ਨਾਲ ਵੀ। ਵਿਚਾਰਧਾਰਾ, ਵਿਵੇਕ ਅਤੇ ਬੋਧ 3 ਅਜਿਹੇ ਤੱਤ ਨੇ ਜੀ ਜਿਨ੍ਹਾਂ ਦੇ ਸੁਮੇਲ ਵਿੱਚੋਂ ਵਿਸ਼ੇਸ਼ ਕਿਸਮ ਦੇ ਪ੍ਰਜਾਤੰਤਰ ਦੀ ਉਤਪਤੀ ਹੁੰਦੀ ਹੈ ਜੀ। ਹੁਣ ਪ੍ਰਜਾਤੰਤਰ ਨੂੰ ਜੇ ਇਬਰਾਹਿਮ ਲਿੰਕਨ ਯਾਦ ਕਰੀਏ ਤਾਂ ਉਹ ਤਾਂ ਆਖਦਾ ਪ੍ਰਜਾ ਦਾ, ਪ੍ਰਜਾ ਦੁਆਰਾ, ਪ੍ਰਜਾ ਵਾਸਤੇ, ਇਸ ਤਰ੍ਹਾਂ ਦਾ ਕਥਨ ਇੱਕ ਚੱਲਿਆ ਹੁੰਦਾ ਜੀ। ਪਰ ਹੁਣ ਉਹ ਕਥਨ ਇਬਰਾਹਿਮ ਲਿੰਕਨ ਦਾ ਜ਼ਿਆਦਾਤਰ ਇਸ ਲਈ ਸਾਡੇ ਲਈ ਮਤਲਬ ਮੁਫੀਦ ਨਹੀਂ ਹੈ, ਇਹ ਯੋਗ ਨਹੀਂ ਹੈ, ਕਿਉਂਕਿ ਆਧੁਨਿਕਤਾ ਬਹੁਤ ਅੱਗੇ ਵੱਧ ਗਈ, ਚੇਤਨਾ ਜਿਹੜੀ ਉੱਥੇ ਤਾਂ ਖੜੀ ਨਹੀਂ ਹੈ। ਹੁਣ ਤਾਂ ਸੰਸਾਰਿਕ ਵਿਵਹਾਰ, ਸੰਸਾਰਿਕ ਪ੍ਰਭਾਵ, ਸੰਸਾਰਿਕ ਪ੍ਰਗਤੀ, ਸੰਸਾਰਿਕ ਵਿਵਹਾਰ, ਮਾਨਸਿਕਤਾ, ਬੌਧਿਕਤਾ। ਪਰ ਸਵਾਲ ਤਾਂ ਇਹ ਹੁੰਦਾ ਹੈ ਰੰਧਾਵਾ ਸਾਹਿਬ, ਸਿੱਧੀ ਅਤੇ ਸਾਫ਼ ਗੱਲ ਹੈ, ਜੇ ਇੱਕ ਮੂਰਛਿਤ ਬੌਧਿਕਤਾ ਹੋਵੇ ਉਹ ਕੀ ਨਿਰਣਾ ਕਰੂਗੀ? ਪਰ ਦੇਖੋ ਨਾ, ਬੌਧਿਕ ਮੂਰਛਿਤਾ ਮੈਂ ਕਹੀ ਹੈ, ਕਮਲ ਸਾਹਿਬ ਬੜਾ ਖਤਰਨਾਕ ਹੁੰਦਾ ਹੈ ਸਾਡੇ ਸੁਪਨਿਆਂ ਦਾ। ਹਾਂ, ਸੁਪਨਿਆਂ ਦਾ। ਹੁਣ ਸੁਰੇਸ਼ ਸੇਠ, ਕਿਉਂਕਿ ਇਹ ਤਾਂ ਪ੍ਰਾਊਡ ਅਤੇ ਇੱਕ ਬਹੁਤ ਵਿਭੂਤੀ ਨੇ, ਇਹਨਾਂ ਨੂੰ ਮੈਂ ਸਮਝਦਾ। ਹੁਣ ਸਵਾਲ ਤਾਂ ਇਹ ਪੈਦਾ ਹੁੰਦਾ, ਜਦੋਂ ਬੌਧਿਕ ਮੂਰਛਾ ਜਿਹੜੀ ਹੈ ਉਹ ਕੌਣ ਕਿਵੇਂ ਲਿਆ ਰਿਹਾ ਸਮਾਜ ਵਿੱਚ? ਹੁਣ ਜੇ ਮੈਂ ਤੁਹਾਨੂੰ ਇੱਕ ਤੁਹਾਨੂੰ ਨਿੱਕੀ ਜਿਹੀ ਬਹੁਤ ਕਥਾ ਸੁਣਾ ਦਿਆਂ, ਤੁਸੀਂ ਇਹ ਸਾਰਾ ਰਾਗ ਰੰਗੀ ਵਧੀਆ ਬਣ ਜੇ। ਅਮੀਰ ਤੈਮੂਰ ਲੰਗ ਰਾਜਾ ਸੀ ਔਰ ਉਹ ਭੂਪਤੀ ਸੀ, ਉਹ ਜੰਗ ਲੜਦਿਆਂ ਲੜਦਿਆਂ ਐਵੇਂ 5-7 ਸਤਰਾਂ ਦੀ ਗੱਲ ਹੈ, ਇੱਕ ਨੂੰ ਰਾਜੇ ਨੂੰ ਮਤਲਬ ਜਿੱਤ ਲਿਆ, ਉਹ ਰੱਸੇ ਬੰਨ ਕੇ ਉਹਦੇ ਮੂਹਰੇ ਪੈਦਾ ਕੀਤਾ ਗਿਆ। ਉਹ ਕਹਿੰਦਾ, ਉਹ ਹੱਸਣ ਲੱਗ ਗਿਆ ਮੂਰ ਤੈਮੂਰ ਲੰਘ, ਕਹਿੰਦਾ ਉਹ ਹੱਸਦਾ ਤੂੰ ਚੁੱਪ ਰਿਹਾ ਪਹਿਲਾਂ? ਉਹ ਕਹਿੰਦਾ ਮੈਂ ਹੱਸਦਾ ਤਾਂ ਇਹ ਹਾਰ ਜਿੱਤ ਤਾਂ ਰਾਜੇ ਅੰਦਰ ਹੁੰਦੀ ਰਹਿੰਦੀ ਹੈ, ਪਰ ਤੂੰ ਤੇਰੀ ਕੱਖ ਕਾਣੀ ਹੈ ਅਤੇ ਮੇਰੀ ਲੱਤ ਲੰਘੀ ਹੈ, ਇਸ ਕਰਕੇ ਮੀਰ ਤੈਮੂਰ ਲੰਘ ਆਖਦੇ ਨੇ। ਇਹ ਲੋਕਾਂ ਨੂੰ ਲੰਘੇ ਅਤੇ ਕਾਲੀ ਰਾਜ ਕਰਨ ਲਈ ਆਏ ਨੇ। ਬਹੁਤ ਵੈਸੇ ਕਮਲ ਸਾਹਿਬ, ਜਿਵੇਂ ਗੱਲ ਹੋਈ ਹੈ ਜੀ ਅਬਰਾਹਮ ਲਿੰਕਨ ਦੀ, ਜਿਵੇਂ ਗੱਲ ਕੀਤੀ ਹੈ, ਮੈਨੂੰ ਲੱਗਦਾ ਹੈ ਕਿ ਲੋਕਾਂ ਲਈ ਲੋਕਾਂ ਦੁਆਰਾ ਜਿਹੜਾ ਇਹ ਇੱਕ ਨਾਅਰੇਬਾਜ਼ੀ ਤੱਕ ਸੀਮਤ ਹੋ ਕੇ ਗੱਲ ਰਹਿ ਗਈ। ਜਿੱਥੇ ਲੋਕਾਂ ਦੀ ਗੱਲ ਹੈ ਉੱਥੇ ਥੋੜਾਂ ਦੀ ਗੱਲ ਹੈ, ਇਹ ਬਹੁਤ ਠੀਕ ਗੱਲ ਹੈ। ਜਿੱਥੇ ਕਿਸਾਨੀ ਦੀ ਗੱਲ ਹੈ ਉੱਥੇ ਬੇਮੌਸਮੀਆਂ ਬਾਰਿਸ਼ਾਂ ਦੀ ਗੱਲ ਹੈ, ਉੱਥੇ ਸੂਤੇ ਸਾਵਾਂ ਦੀ ਗੱਲ ਹੈ,
ਉੱਥੇ ਕੰਵਲ ਸਾਹਿਬ ਕੌਣ ਵਹਿੰਦਾ ਵੋਟਾਂ ਨੂੰ, ਉੱਥੇ ਤਾਂ ਅਜੇ ਤੇੜ ਦਾ ਨੰਗ ਨਹੀਂ ਢੱਕਿਆ ਜਾਂਦਾ, ਬਿਲਕੁਲ ਠੀਕ, ਅਤੇ ਅਸੀਂ ਇੰਨੇ ਇੰਨੇ ਵੱਡੇ ਪੈਂਡੇ ਤਾਂ ਤੈਅ ਕਰਾਏ ਹਾਂ, ਉਹ ਕਾਹਦੇ ਪੈਂਡੇ ਸੀ? ਦੇਵੇ ਤੂੰ ਨਾ ਕਈ ਵਾਰੀ ਐਸੀਆਂ ਐਸੀਆਂ ਉਚੇੜ ਜੇ ਦਿੰਦਾ ਉਚੇੜ, ਮੈਨੂੰ ਇਹ ਤਾਂ ਮੈਨੂੰ ਪਤਾ ਹੈ ਮਰਜ਼ਾਦਾ ਤਾਂ ਆਖਦੀ ਵੀ ਉੱਥੋਂ ਇੱਥੇ ਮੇਰੇ 'ਤੇ ਕਿਆਵੇ, ਪਰ ਹੁਣ ਜਦੋਂ ਤੂੰ ਉਚੇੜ ਹੀ ਦਿੱਤਾ ਨਾ ਫਿਰ ਉਚੜੇ ਹੋਏ ਜ਼ਖਮ 'ਤੇ ਨਾ ਮੱਖੀਆਂ ਬੈਠਣ ਤੱਕ, ਮੈਨੂੰ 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 ਖੁਸ਼ੀ ਹੈ ਕਿ ਆਪਾਂ ਨਹੀਂ ਨਹੀਂ ਉੱਥੇ ਗੱਲ ਕਹਿਣ ਦੀ ਲੋੜ ਕੀ ਪੈਂਦੀ ਹੈ ਵੀ ਜਦੋਂ ਤੂੰ ਉਚੇੜ ਦਿੱਤਾ ਗੱਲ, ਮੈਂ ਇਹ ਕਹਿਣਾ ਵੀ ਇਹ ਸਾਰਾ ਦਾ ਸਾਰਾ ਕੁਛ ਵੋਟ ਨੂੰ ਕੀ ਸਮਝਦੇ ਹੋ, ਵੋਟ ਇੱਕ ਨਿਰਣਾ ਹੁੰਦਾ, ਵੋਟ ਇੱਕ ਵਿਸ਼ਲੇਸ਼ਣ ਹੁੰਦਾ, ਵੋਟ ਇੱਕ ਵਿਵੇਕ ਹੁੰਦਾ, ਵੋਟ ਇੱਕ ਸੰਵਾਦ ਹੁੰਦਾ, ਔਰ ਉਹ ਵੋਟ ਦੇ ਸੰਵਾਦ ਨੇ 5 ਵਰ੍ਹਿਆਂ ਤੱਕ ਲੋਕ ਸਭਾ 'ਚ ਬੋਲਣਾ ਹੁੰਦਾ। ਬਿਲਕੁਲ ਕੰਵਲ ਸਾਹਿਬ, ਵੋਟ ਨੇ 5 ਸਾਲ ਤੱਕ ਆਪਣਾ ਰੰਗ ਵਿਖਾਉਣਾ ਹੁੰਦਾ, ਔਰ ਉਹ ਰੰਗ ਬੜੇ ਬੁਰੇ ਵੇਖਣ 'ਚ ਆਉਂਦੇ ਰਹੇ ਨੇ। ਤੁਸੀਂ ਆਪਣੇ ਤਜ਼ਰਬੇ, ਇਤਿਹਾਸ ਅਤੇ ਲਿਖਤ ਨੂੰ ਜਦੋਂ ਸਾਹਮਣੇ ਲਿਆਉਂਦੇ ਹੋ ਤਾਂ ਕਿਹੋ ਜਿਹੀ ਤਸਵੀਰ ਬਣਾਉਂਦੇ ਹੋ? ਗੱਲ ਇਹ ਹੈ ਕਿ ਅਸੀਂ ਵੀ ਲੋਕਾਂ ਦੇ ਕਿਰਦਾਰ ਨੂੰ, ਉਹਨਾਂ ਦੇ ਕੰਮਾਂ ਨੂੰ ਵਾਚ ਕੇ ਦੇਖ ਕੇ ਜੀ ਫਿਰ ਅਸੀਂ ਉਹ ਲਿਖਦੇ ਹਾਂ। ਬਿਲਕੁਲ, ਅਸਲ ਗੱਲ ਇਹ ਹੈ ਕਿ ਲੋਕ ਕਿੱਥੇ ਖੜ੍ਹੇ ਆ, ਲੋਕਾਂ ਦਾ ਕੰਮ ਕਿੱਥੇ ਖੜ੍ਹਾ ਜੀ, ਅਤੇ ਉਹਨਾਂ ਦੇ ਇੰਤਜ਼ਾਮ ਵਿੱਚ ਉਹਨਾਂ ਨੂੰ ਅੱਗੇ ਵਧਾਉਣ ਵਿੱਚ ਸਰਕਾਰ ਦਾ ਕੀ ਰੋਲ ਆ? ਬਿਲਕੁਲ, ਸਰਕਾਰ ਦਾ ਰੋਲ ਜਿਹੜਾ ਹੈ ਉਹ ਨਿਖੜਿਆ ਰਿਹਾ ਹੁਣ ਤੱਕ। ਬਿਲਕੁਲ, ਲੋਕ ਕੰਮੇ ਕਰਨ ਵਾਲੇ ਲੋਕਾਂ ਦੇ ਨਾਲੋਂ ਜੇ ਲੋਕ ਇਹ ਜੁੜ ਕੇ ਅਤੇ ਸਰਕਾਰ ਜੁੜ ਕੇ ਚੱਲਦੇ ਤਾਂ ਅਸੀਂ ਬਹੁਤ ਅੱਗੇ ਹੁੰਦੇ ਜੀ। ਅਸੀਂ ਪੰਜਾਬ 'ਚੋਂ ਬਾਹਰ ਜਾ ਇਸ ਲਈ ਨਿਕਲੇ ਹਾਂ ਕਿ ਇਹ ਅਜੋੜ ਜਿਹੜਾ ਸੀ ਉਹ ਸਾਨੂੰ ਇੱਕ ਭੁੱਖਮਰੀ ਦੇ ਨੇੜ ਲੈ, ਸਾਨੂੰ ਰੋਟੀ ਨਹੀਂ ਦਿੰਦਾ, ਰੋਟੀ ਨਹੀਂ ਦਿੰਦਾ ਰਿਹਾ ਜੀ, ਇਸ ਕਰਕੇ ਅਸੀਂ ਉਹ ਲੋਕ ਬਾਹਰ ਜਾ ਰਹੇ। ਪਰ ਸਾਡੇ ਜਿਹੜੇ ਸੁਪਨੇ ਨੇ, ਸਾਡੇ ਜਿਹੜੇ ਸੁਪਨੇ ਆ, ਸਾਡੀਆਂ ਜਿਹੜੀਆਂ ਇਸ਼ਾਵਾਂ ਨੇ, ਖਾਹਿਸ਼ਾਂ ਨੇ, ਇਹ ਵੱਡੀਆਂ ਵੀ ਤਾਂ ਹੁੰਦੀਆਂ ਗਈਆਂ। ਉਹ ਇਹ ਹਾਲੇ ਜ਼ਿੰਦਾ ਨੇ, ਲੇਕਿਨ ਉਹ ਤਾਂ ਹਾਲੇ ਆਪਣੀ ਰੋਜ਼ਗਾਰੀ ਨੂੰ, ਆਪਣੇ ਦਿਨ ਪ੍ਰਤੀ ਦਿਨ ਇਸ ਪੱਖ ਨੂੰ ਸਿਰੇ ਨਿਭਾਉਣ ਵਾਸਤੇ ਵੀ ਪੂਰਿਆਂ ਨਹੀਂ ਕਰਦੇ ਜੀ। ਅਸੀਂ ਦੁਬਧਾ 'ਚ ਆਏ ਹੋਏ ਹਾਂ। ਬਿਲਕੁਲ, ਅਸੀਂ ਜੋ ਸਰਕਾਰ ਤੋਂ ਇਮਦਾਦ ਚਾਹੁੰਦੇ ਸੀ ਜੀ ਉਹ ਨਹੀਂ ਮਿਲੀ, ਜੋ ਅਗਵਾਈ ਚਾਹੁੰਦੇ ਸੀ ਅਸੀਂ ਉਹ ਨਹੀਂ ਮਿਲੀ ਜੀ, ਇਹ ਦੋਵੇਂ ਚੀਜ਼ਾਂ ਨਿਖੜੀਆਂ ਰਹੀਆਂ, ਇਸ ਕਰਕੇ ਪੰਜਾਬ ਜਿਹੜਾ ਉਹ ਪਿੱਛੇ ਜਾਂਦਾ ਰਿਹਾ। ਪਰ ਇੱਕ ਕੰਵਲ ਸਾਹਿਬ, ਪੰਜਾਬ ਦੀ ਜਿਹੜੀ ਚੇਤਨਾ ਹੈ, ਪੰਜਾਬ ਦੇ ਜਿਹੜੇ ਤੁਸੀਂ ਲੋਕ ਲਿਖਣ ਵਾਲੇ, ਉਹਨਾਂ ਦੇ ਅੰਦਰ ਵੀ ਇੱਕ ਖਾਸ ਤਰ੍ਹਾਂ ਦਾ ਦਵੰਧ ਚੱਲਦਾ ਨਜ਼ਰ ਆਉਂਦਾ ਹੈ, ਰਸਤਾ ਕਿਹੜਾ ਫੜੀਏ, ਅੱਗੇ ਜਾਈਏ, ਪਿੱਛੇ ਮੁੜੀਏ, ਪੰਜਾਬ ਦੇ ਲੋਕਾਂ ਨੂੰ ਠੀਕ ਅਗਵਾਈ ਚੇਤਨਾ ਦੇ ਪੱਧਰ 'ਤੇ ਵੀ ਨਹੀਂ ਮਿਲੀ। ਇੱਥੇ ਮੈਂ ਥੋੜ੍ਹਾ ਜਿਹਾ ਸ਼ਾਮਿਲ ਹੋਣਾ ਚਾਹਾਂਗਾ ਗੱਲ ਦੇ ਵਿੱਚ ਜੀ, ਕਿ ਤੁਸੀਂ ਦੁਵਿਧਾ ਦੀ ਗੱਲ ਕਰ ਰਹੇ ਹੋ, ਚੁਰਸਤੇ ਦੀ ਗੱਲ ਕਰ ਰਹੇ ਹੋ, ਔਰ ਕਿਹੜਾ ਰਾਹ ਫੜੀਏ। ਇਹ ਬਹੁਤ ਪਹਿਲਾਂ ਮੈਨੂੰ ਸੋਹਣ ਸਿੰਘ ਮੀਸ਼ਾ ਦੀ ਵੀ ਇੱਕ ਕਵਿਤਾ ਸੰਗ੍ਰਹਿ ਦੀ ਵੀ ਯਾਦ ਆ ਰਹੀ, ਉਹਦੇ 'ਚ ਉਹਨੇ ਚੁਰਸਤੇ ਦੀ ਗੱਲ ਕੀਤੀ, ਕਿਤਾਬ ਦਾ ਨਾਂ ਹੈ। ਅਗਰ ਉਸ ਗੱਲ ਨੂੰ ਅੱਜ 50 ਸਾਲ ਹੋ ਗਏ, ਅਗਰ ਅੱਜ ਵੀ ਅਸੀਂ ਚੁਰਸਤੇ 'ਤੇ ਖੜ੍ਹੇ ਹਾਂ, ਤਾਂ ਮੂਰਛਿਤ ਬੌਧਿਕਤਾ ਦੀ ਜਿਹੜੀ ਗੱਲ ਇਹ ਕਰਦੇ ਨੇ ਉਹ ਬਹੁਤ ਸਹੀ ਹੈ। ਮੈਂ ਮੂਰਛਿਤ ਬੌਧਿਕ, ਹਾਂ, ਇੱਕ ਦਰਸ਼ਕ ਲੈ ਲਈਏ, ਸਵਾਗਤ ਕਰਦੇ ਹਾਂ ਜੀ। ਸੇਠ ਸਾਹਿਬ ਦੀ ਗੱਲ ਵਿੱਚ ਹੀ ਹੈ, ਲੇਕਿਨ ਮੈਨੂੰ ਲੱਗਦਾ ਕਿ ਤੁਹਾਡੀ ਗੱਲ ਵੀ ਜ਼ਿਆਦਾ ਹੈ। ਨਹੀਂ, ਔਨਲਾਈਨ 'ਤੇ ਹੈਗੇ ਹੋ, ਸਵਾਗਤ ਹੈ ਜੀ। ਹਾਂਜੀ, ਸਵਾਗਤ ਹੈ ਜੀ ਤੁਹਾਡਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸ਼ਾਹ ਜੀ, ਮੈਂ ਜਗਤਾਰ ਸਿੰਘ ਪਿੰਡ ਪਿੱਥੋਂ ਤੋਂ ਬੋਲ ਰਿਹਾ ਜੀ। ਤੁਹਾਡਾ ਸਵਾਗਤ ਹੈ ਜੀ। ਸਰ ਜੀ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸਾਰੇ ਹੀ ਉਮੀਦਵਾਰਾਂ ਨੂੰ ਜੀ, ਕਿ ਵੀ ਉਮੀਦਵਾਰ ਹੈ ਜਿਹੜੇ ਉਹ ਇੱਕ ਦੂਜੇ ਦੇ ਉਮੀਦਵਾਰਾਂ ਦੇ ਚਿੱਕੜ ਸੁੱਟਣ ਦੀ ਬਜਾਏ ਜੀ ਵਿਕਾਸ ਦੀ ਗੱਲ ਕਰਨ, ਵੀ ਅਸੀਂ ਅੱਜ ਹਾਂ ਵਿਕਾਸ ਕਰਾਂਗੇ, ਕਿਉਂਕਿ ਇੱਕ ਦੂਜੇ ਚਿੱਕਰ ਦਿੱਤੀ ਜਾਂਦੇ ਜੀ, ਇਹ ਫਲਾਨੀ ਪਾਰਟੀ ਚੋਂ ਆਇਆ, ਇਹ ਦੂਜੀ ਪਾਰਟੀ ਚੋਂ ਆਇਆ ਗਾ, ਫਿਰ ਉਹ ਵੋਟ ਨਾ ਪਾਇਓ। ਜਗਤਾਰ ਸਿੰਘ ਜੀ, ਗਾਸੋ ਸਾਹਿਬ ਤੋਂ ਪੁੱਛਦੇ ਆ ਕਿ ਵਿਕਾਸ ਹੁੰਦਾ ਕਿਹੋ ਜਿਹਾ ਹੈ। ਗਾਸੋ ਸਾਹਿਬ, ਵਿਕਾਸ ਦੀ ਪਰਿਭਾਸ਼ਾ ਕਿਸ ਤਰ੍ਹਾਂ ਦੀ ਹੋਊ, ਵੱਖ ਵੱਖ ਪੱਧਰਾਂ ਤੇ ਹੋਊ, ਵੱਖ ਵੱਖ ਇਨਸਾਨ ਲਈ ਵੱਖ ਵੱਖ ਤਰ੍ਹਾਂ ਦੀਆਂ ਲੋੜਾਂ? ਭਾਵੇਂ ਮੈਂ ਨਾ ਦੂਜੀ ਇੱਕ ਵਾਰ ਤੈਨੂੰ ਮਿਲ ਰਿਹਾ, ਮੈਨੂੰ ਐਂ ਲੱਗਦਾ ਵੀ ਤੇਰੇ ਵਿੱਚ ਕੋਈ ਜਵਾਲਾ ਹੈਗੀ। ਇਹ ਵਿਧਾਇਕ ਜਿਹੜਾ ਹੁੰਦਾ, ਵਿਧਾਨ ਪਰਿਸ਼ਦ ਤੇ ਵਿਧਾਨ ਸਭਾ ਜੀ, ਇਹ ਵਿਧਾਇਕ ਤੱਤ ਨਾਲ ਹੀ ਜੁੜੀ ਹੋਈ ਹੈ ਜੀ, ਪਰ ਇੱਥੇ ਵਿੱਚ ਵਿਚਕਾਰ ਮੇਰੇ ਗੱਲ ਇਬਰਾਹਿਮ ਲਿੰਕਨ ਦੀ ਉਂਝ ਯਾਦ ਆ ਜਾਂਦੀ ਹੈ ਵੀ ਉਹਦਾ ਪੜ੍ਹਿਆ ਇਹ ਗਿਆ ਵੀ ਉਹਦਾ ਬਾਪ ਮੋਚੀ ਸੀ। ਬਿਲਕੁਲ, ਅਤੇ ਜਦ ਉਹ ਰਾਸ਼ਟਰਪਤੀ ਬਣਿਆ ਤਾਂ ਇੱਕ ਸੈਨੇਟਰ ਬੈਠਾ ਕਹਿੰਦਾ ਹੈ, ਕਹਿੰਦਾ ਮਿਸਟਰ ਲਿੰਕਨ, ਉਹ ਸਮਝ ਗਿਆ ਵੀ ਮੇਰਾ ਬਾਪ ਇਹਨਾਂ ਦੇ ਘਰ ਦੀਆਂ ਜੁੱਤੀਆਂ ਸੁਮਾਰਦਾ ਹੁੰਦਾ ਸੀ, ਅਤੇ ਮੈਨੂੰ ਪਤਾ, ਪਰ ਉਹਨੇ ਲਿੰਕਨ ਨੇ ਜਿਹੜੀ ਗੱਲ ਰੰਧਾਵੇ ਕਹੀ, ਪਿਆਰੇ ਪੁੱਤਰ ਸਾਰੇ, ਮੈਂ ਜਿਹੜੇ ਸ਼ੁਰੂ ਤੇ ਉਹਨਾਂ ਨੂੰ ਕਹਿਣਾ, ਉਹ ਕਹਿੰਦਾ ਕਾਸ਼
ਜਿੰਨੀ ਇਮਾਨਦਾਰੀ ਨਾਲ ਮੇਰਾ ਬਾਪ ਤੇਰੀਆਂ ਜੁੱਤੀਆਂ ਸੁਣਦਾ ਸੀ, ਕਾਸ਼ ਮੈਂ ਉਨੀ ਇਮਾਨਦਾਰੀ ਨਾਲ ਰਾਸ਼ਟਰਪਤੀ ਬਣ। ਬਹੁਤ ਖੂਬ, ਬਹੁਤ ਖੂਬ। ਕੰਵਲ ਸਾਹਿਬ ਜੀ, ਜੇਕਰ ਸਿਆਸਤ ਵਿੱਚ ਇਸ ਤਰ੍ਹਾਂ ਦੇ ਲੋਕ ਨਿਸ਼ਕਾਮ ਸੇਵਾ ਨਾਲ ਅੱਗੇ ਆਉਂਦੇ, ਮੈਨੂੰ ਲੱਗਦਾ ਇੱਕ ਵੱਡਾ ਨਾਂ ਕਮਾਉਂਦੇ, ਉਹਨਾਂ ਦੀਆਂ ਪੀੜ੍ਹੀਆਂ ਤੱਕ ਲੋਕ ਉਹਨਾਂ ਦੀ ਪੂਜਾ ਕਰਦੇ, ਇਸ ਧਰਤੀ ਦੇ ਨਾਂ ਉਹਨਾਂ ਦਾ ਬਹੁਤ ਵੱਡਾ ਇੱਕ ਕਰਮ ਹੁੰਦਾ। ਮੈਨੂੰ ਲੱਗਦਾ ਹੈ ਕਿ ਇਹ ਤੁਹਾਡੇ ਸ਼ਬਦਾਂ 'ਚ ਹੋ ਸਕਦਾ ਹੈ ਕਿ ਇੱਕ ਕਰਮ ਪੰਜਾਬ ਨੂੰ ਕਿਸ ਤਰ੍ਹਾਂ ਦਾ ਚਾਹੀਦਾ ਸੀਗਾ। ਲੇਕਿਨ ਇੱਕ ਪਲ ਲਈ ਸਾਡੇ ਕੁਛ ਉਮੀਦਵਾਰ ਨੇ, ਖਾਸ ਤੌਰ 'ਤੇ ਅੰਮ੍ਰਿਤਸਰ ਤੋਂ, ਉਹਨਾਂ ਨਾਲ ਛੋਟੀ ਛੋਟੀ ਗੱਲਬਾਤ ਹੋਈ ਹੈ ਜਿਹੜੇ ਇਲੈਕਸ਼ਨ ਲੜ ਰਹੇ ਆ, ਔਰ ਕੁਛ ਇੱਕ ਮਿੰਟਾਂ ਦੀ ਹੈਗੀ ਹੈ। ਅਸੀਂ ਮੈਂ ਚਾਹੂੰਗਾ ਕਿ ਅਸੀਂ ਆਪਣੇ ਦਰਸ਼ਕਾਂ ਨੂੰ ਉਹਨਾਂ ਉਮੀਦਵਾਰਾਂ ਦੀ ਗੱਲ ਵੀ ਸੁਣਾਈਏ ਕਿ ਉਹ ਕਿਸ ਤਰ੍ਹਾਂ ਨਾਲ ਲੋਕਾਂ 'ਚ ਜਾ ਰਹੇ ਨੇ, ਕਿਸ ਤਰ੍ਹਾਂ ਦੀ ਗੱਲ ਰੱਖ ਰਹੇ ਨੇ। ਸੋ ਕੁਛ ਪਲਾਂ ਦਾ ਵਿਸ਼ਰਾਮ ਅਸੀਂ ਗੱਲਬਾਤ ਨੂੰ ਦੇ ਰਹੇ ਹਾਂ ਔਰ ਉਮੀਦਵਾਰ ਤੁਹਾਡੇ ਰੂਬਰੂ ਕਰ ਰਹੇ। ਵੈਸੇ ਪਹਿਲੇ ਵੀ ਜਦ ਮੈਂ ਪਾਰਟੀ ਦਾ ਇੰਨੇ ਸਾਲ ਕੰਮ ਕੀਤਾ ਹੈ ਔਰ ਮੈਂ ਕਮ ਸੇ ਕਮ 15 ਸੂਬਿਆਂ ਦੇ ਵਿੱਚ ਚੁਣਾਵ ਲੜਵਾਏ ਨੇ ਪਾਰਟੀ ਨੂੰ, ਅਤੇ ਮਾਸ ਪੋਲੀਟਿਕਸ ਤਾਂ ਉਸਨੇ ਵੀ ਕਰਨੀ ਪੈਂਦੀ ਸੀ, ਲੇਕਿਨ ਖੁਦ ਕੈਂਡੀਡੇਟ ਬੈਠ ਕੇ ਡਰਾਈਵਰ ਦੀ ਸੀਟ 'ਤੇ ਬਹਿ ਕੇ ਮਿਹਨਤ ਕਰੋ, ਉਹਦਾ ਅਨੁਭਵ ਆਪਣਾ। ਮੈਨੂੰ ਲੱਗਦਾ ਅੰਮ੍ਰਿਤਸਰ 'ਚ 4 ਕੰਮ ਹੋਣ ਦੀ ਜ਼ਰੂਰਤ ਹੈ। ਇੱਕ, ਅੰਮ੍ਰਿਤਸਰ ਦਾ ਇਨਫਰਾਸਟ੍ਰਕਚਰ ਸੁਧਰੇ, ਟੂਰਿਜ਼ਮ ਇਹਦਾ ਹੋਰ ਵਧੇ, ਜਿਹੜੀ ਇੰਡਸਟਰੀ ਇੱਥੋਂ ਚਲੀ ਗਈ ਹੈ ਆਸ ਪਾਸ ਦੁਬਾਰਾ ਸਥਾਪਿਤ ਹੋਵੇ, ਬਾਰਡਰ ਦਾ ਟ੍ਰੇਡ ਖੁੱਲ੍ਹੇ, ਇਹਨੂੰ ਫਾਇਦਾ ਹੋਵੇ। ਆਸ ਪਾਸ ਦੇ ਜਿਹੜੇ ਪਿੰਡ ਨੇ ਉਹਨਾਂ ਵਿੱਚ ਵਿਕਾਸ ਦੀ ਬਹੁਤ ਲੋੜ ਹੈ, ਔਰ ਵਿਕਾਸ ਦੇ ਨਾਲ ਨਾਲ ਜਿਹੜੀ ਜ਼ਮੀਨਾਂ ਤਾਰਾਂ ਦੇ ਪਾਰ ਚਲੀਆਂ ਗਈਆਂ ਉਹਨਾਂ ਨੂੰ ਮੁਆਵਜ਼ੇ ਦੀ ਲੋੜ ਹੈ। ਕੋਈ ਗੱਲ ਨਹੀਂ, ਦੇਖੋ ਅੰਤ ਵਿੱਚ ਤਾਂ ਇਸ ਹਿੰਦੁਸਤਾਨ ਦੀ ਸਰਕਾਰ ਬਣਾਉਣ ਦੀ ਗੱਲ ਹੈ ਔਰ ਹਰ ਸੀਟ 'ਤੇ ਸਾਡੀ ਪਾਰਟੀ ਨੂੰ ਲੋੜ ਹੈ। ਤਾਂ ਹੀ ਉਹਨਾਂ ਨੇ ਸੋਚਿਆ ਕਿ ਜਿਹੜੇ ਜਿਹੜੇ ਬੰਦੇ ਆਪਣੇ ਆਪਣੇ ਇਲਾਕੇ ਕਿਤੇ ਵੀ ਜਿੱਤ ਸਕਦੇ ਨੇ ਤਾਂ ਉਹਨਾਂ ਨੂੰ ਪਾਓ, ਔਰ ਮੈਂ ਸਮਝਦਾ ਵਧੀਆ ਗੱਲ ਹੈ। ਹੁਣ ਤਾਂ ਇਹੋ ਜਿਹਾ ਹਾਲ ਬਣਿਆ ਕਿ ਅੱਜ ਮੈਨੂੰ ਕੋਈ ਦੱਸ ਰਿਹਾ ਕਿ ਸਰਵੇ ਨਵੀਂ ਨਿਕਲ ਰਹੀ ਹੈ, 13 ਵਿੱਚੋਂ 10 ਸੀਟਾਂ ਦੇ ਰਹੇ ਨੇ ਸਾਨੂੰ, ਸੋ ਇਟਸ ਵੈਰੀ ਪੋਜ਼ਿਟਿਵ। ਮੈਂ ਸੂਝਵਾਨ ਵੋਟਰਾਂ ਨੂੰ ਅਤੇ ਨੌਜਵਾਨ ਵੀਰਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਇੱਕ ਵਾਰੀ ਇਹ ਪੈਰਾਸ਼ੂਟ ਆਏ ਦੋਨੋਂ ਕੈਂਡੀਡੇਟਾਂ ਨੂੰ ਹਰਾ ਕੇ ਅਤੇ ਦਾਸ ਨੂੰ, ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੂੰ, ਅੰਮ੍ਰਿਤਸਰ ਗੁਰੂ ਰਾਮਦਾਸ ਦੀ ਸੇਵਾ ਕਰਨ ਦਾ ਮੌਕਾ ਦੇ। ਇਹ ਇੱਕ ਵਕਤ ਆਇਆ ਜਿਸ ਵੇਲੇ ਮੈਂ ਦੇਖਿਆ ਵੀ ਸਾਡੇ ਇਤਿਹਾਸ ਦੇ ਵਿੱਚ ਵੀ ਇੱਕ ਟਾਈਮ ਆ ਗਿਆ ਜਦੋਂ ਇੱਕ ਬਦਲਾਅ ਦੀ ਲੋੜ ਹੈਗੀ ਆ। ਮੈਨੂੰ ਜਿਸ ਵੇਲੇ ਸੁਨੇਹਾ ਆਇਆ ਕਿ ਵੀ ਅਸੀਂ ਤੁਹਾਨੂੰ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਚੁਣਨਾ ਚਾਹੁੰਦੇ ਹਾਂ, ਪਹਿਲਾ ਰਿਫਲੈਕਸ ਜਵਾਬ ਸੀ ਮੇਰਾ ਨਹੀਂ। ਇੱਕ ਵਾਰੀ ਫਿਰ ਉਹਨਾਂ ਨੇ ਕਿਸੇ ਹੋਰ ਤੋਂ ਫੋਨ ਕਰਾਇਆ, ਦੂਜੀ ਵਾਰੀ ਮੈਂ ਫਿਰ ਕਿਹਾ ਨਹੀਂ, ਤੀਸਰੀ ਵਾਰੀ ਮੈਂ ਆਪਣੇ ਮਨ ਜੀ। ਕੰਵਲ ਸਾਹਿਬ, ਮੈਨੂੰ ਲੱਗਦਾ ਹੈ ਕਿ ਮੈਂ ਸੇਠ ਸਾਹਿਬ ਵੱਲ ਜਾਣ ਤੋਂ ਪਹਿਲਾਂ ਇੱਕ ਵਾਰੀ ਫਿਰ ਗੱਲ ਕਰ ਲਾਂ। ਸਾਰੇ ਉਮੀਦਵਾਰ ਬਦਲਾਓ ਦੀ ਗੱਲ ਕਰਦੇ ਪਏ ਆ, ਇਹ ਕਿਸ ਤਰ੍ਹਾਂ ਦੇ ਬਦਲਾਓ? ਸਾਰੇ ਹੀ ਇਲੈਕਸ਼ਨ ਵਾਰ ਵਾਰ ਲੜਦੇ ਆ ਅਤੇ ਹਰ ਵਾਰੀ ਬਦਲਾਓ ਦੀ ਗੱਲ ਕਰਦੇ, ਪੰਜਾਬ ਨੂੰ ਕਿਸ ਤਰ੍ਹਾਂ ਦੇ ਬਦਲਾਓ ਦੀ ਦਰਕਾਰ ਹੈ? ਗੱਲ ਇਹ ਹੈ ਕਿ ਲੋਕਾਂ ਦਾ ਨਾਂ ਲੈ ਕੇ ਲੋਕਾਂ ਤੋਂ ਉਹਨਾਂ ਦੀ ਵੋਟ 'ਤੇ ਜਾਂ ਹੱਕ ਲਿਆ ਜਾਂਦਾ ਜੀ, ਲੇਕਿਨ ਲੋਕਾਂ ਦੇ ਹਿੱਤਾਂ ਦੀ ਗੱਲ ਜਿਹੜੀ ਹੈ ਉਹ ਅਸੈਂਬਲੀ 'ਚ ਜਾ ਕੇ ਭੁੱਲ ਜਾਂਦੇ ਆ। ਬਿਲਕੁਲ, ਲੋਕ ਔਖੇ ਆ ਜੀ, ਲੋਕ ਤੰਗ ਆ ਜੀ, ਲੋਕ ਬਾਹਰ ਨੂੰ ਭੱਜ ਰਹੇ ਆ ਜੀ, ਲੋਕਾਂ 'ਚ ਗਰੀਬੀ ਆ ਰਹੀ ਹੈ ਜੀ। ਇਸ ਗਰੀਬੀ ਲਈ ਇਹ 5 ਦਾ ਜਿਹੜਾ ਜ਼ਿਕਰ ਹੈ ਇਹ ਇਸ ਦਿਨ ਫੈਸਲਾ ਕਰਨਾ ਹੁੰਦਾ ਕਿ ਇਹ ਕਿਹੋ ਜਿਹੀ ਸਰਕਾਰ ਆਵੇ ਜਿਹੜੀ ਇਹਨਾਂ ਨੂੰ ਭੁੱਖਿਆਂ ਨੂੰ ਰੋਟੀ ਦੇ ਸਕੇ, ਰੁਜ਼ਗਾਰ ਦੇ ਸਕੇ, ਇਹਨਾਂ ਦੇ ਤਨ ਨੂੰ ਕੱਪੜਾ ਦੇ ਸਕੇ, ਇਹਨਾਂ ਨੂੰ ਉੱਠਦੇ ਕਰ ਸਕੇ, ਇਹ ਦੇਸ਼ ਛੱਡ ਕੇ ਬਾਹਰ ਨੂੰ ਨਾ ਭੱਜਣ। ਲੇਕਿਨ ਹੋ ਇਹਦੇ ਉਲਟ ਰਿਹਾ ਜੀ, ਸਾਨੂੰ ਜੋ ਸਰਕਾਰਾਂ ਮਿਲਦੀਆਂ ਰਹੀਆਂ ਜਾਂ ਮਿਲੀਆਂ ਉਹਨਾਂ ਨੇ ਪੰਜਾਬ ਦਾ ਸਵਾਰਿਆ ਕੁਛ ਨਹੀਂ, ਇਸ ਕਰਕੇ ਪੰਜਾਬ ਜਿਹੜਾ ਉੱਖੜਦਾ ਤੁਰਿਆ ਜਾ ਰਿਹਾ ਜੀ ਜੀ। ਔਰ ਪੰਜਾਬ ਦੇ ਜਿਹੜੇ ਮਿਹਨਤੀ ਲੋਕ ਹੈ ਉਹਨਾਂ ਨੇ ਹਿੰਦੁਸਤਾਨ ਨੂੰ ਰਜਾਉਣ ਵਿੱਚ ਤਾਂ 62% ਹੀ ਹਿੱਸਾ ਪਾਇਆ। ਬਿਲਕੁਲ, ਅਨਾਜ ਦੇ ਪੱਖੋਂ, ਅਨਾਜ ਦੇ ਪੱਖੋਂ ਜੀ। ਪਰ ਉਹਨਾਂ ਨੂੰ ਵਰਸਾਉਣ ਲਈ ਸਰਕਾਰ ਵੱਲੋਂ ਕੁਛ ਨਹੀਂ ਹੋਇਆ। ਬਿਲਕੁਲ, ਸਰਕਾਰ ਉਹ ਉੱਖੜ ਗਏ, ਸਰਕਾਰ ਥਾਂ ਖੜੀ ਹੈ, ਸਰਕਾਰ ਵਚਨ ਕਰਦੀ ਹੈ, ਵਚਨ ਕਰਕੇ ਮੁੱਕਰ ਜਾਂਦੀ ਹੈ। ਪੰਜਾਬ ਦੇ ਲੋਕਾਂ ਨੇ, ਪੰਜਾਬ ਦਾ ਲੋਕ ਜਿਹੜੇ ਆ ਉਹਨਾਂ ਦੀ ਕਿਰਤ ਜਿਹੜੀ ਹੈ ਅਜਾਈ ਜਾ ਰਹੀ, ਕਰਜ਼ੇ ਹੇਠਾਂ ਆਇਆ ਹੋਇਆ ਉਹ ਖੁਦਕਸ਼ੀਆਂ ਕਰ ਰਿਹਾ। ਪੰਜਾਬ ਦੇ ਲੋਕ ਜਿਹੜੇ ਆ ਉਹਨਾਂ ਨੇ ਉਹ ਇਸ ਰਾਸ਼ਟਰ ਹਿੱਤ 'ਚ ਹਿੱਕਾਂ ਡਾਈਆਂ, ਤੰਗ ਆਏ ਪਏ, ਟੈਂਕਾਂ ਥੱਲੇ ਆਏ ਪੰਜਾਬ ਦੇ ਲੋਕ। ਸੇਠ ਸਾਹਿਬ, ਹਰ ਕੁਰਬਾਨੀ ਉਹਨਾਂ ਦਿੱਤੀ ਆਜ਼ਾਦੀ ਦੀ ਗੱਲ ਹੋਵੇ, ਆਜ਼ਾਦੀ ਲਈ ਵੀ, ਆਜ਼ਾਦੀ ਤੋਂ ਬਾਅਦ ਇਹਦੀ ਆਬਰੂ ਬਚਾਉਣ ਦੀ ਗੱਲ ਹੋਵੇ ਉਹ ਵੀ ਇਹਨਾਂ ਨੇ ਬਹੁਤ ਕੀਤੀ। ਬਿਲਕੁਲ ਸੇਠ ਸਾਹਿਬ, ਇੱਕ ਜ਼ਿਕਰ ਵਾਰ ਵਾਰ ਹਰ ਉਮੀਦਵਾਰ ਕਰ ਰਿਹਾ, ਵਿਕਾਸ।
ਅੱਜ ਦੀ ਲੜਾਈ ਮੈਨੂੰ ਲੱਗਦਾ ਵਿਕਾਸ ਦੇ ਨਾਂ ਥੱਲੇ ਲੜੀ ਜਾ ਰਹੀ ਹੈ। ਆਰਥਿਕਤਾ ਇੱਕ ਵੱਡਾ ਪਹਿਲੂ ਆ, ਜੇ ਆਰਥਿਕਤਾ ਨੂੰ ਪ੍ਰਭਾਸ਼ਿਤ ਕਰਨਾ ਹੋਵੇ, ਪੰਜਾਬ ਨੂੰ ਆਰਥਿਕ ਪੱਖ ਤੋਂ ਕਿਸ ਤਰ੍ਹਾਂ ਦੀਆਂ ਲੋੜਾਂ ਨੇ, ਪੰਜਾਬ ਦੇ ਲੋਕਾਂ ਦੇ ਆਰਥਿਕ ਮਸਲੇ ਕੀ ਨੇ, ਮੈਂ ਜ਼ਰੂਰ ਚਾਹੂੰਗਾ ਕੁਝ ਕੁ ਪਲ 'ਚ ਤੁਸੀਂ ਦੱਸੋ। ਗੱਲ ਇਹ ਹੈ ਕਿ ਜਦੋਂ ਅਸੀਂ ਆਰਥਿਕਤਾ ਦੀ ਗੱਲ ਕਰਦੇ ਹਾਂ ਜੀ, ਉਦੋਂ ਅਸੀਂ ਭੁੱਖ ਦੀ ਗੱਲ ਕਰਦੇ ਹਾਂ, ਬਿਲਕੁਲ ਭੁੱਖ ਦੀ ਗੱਲ ਕਰਦੇ ਹਾਂ ਅਤੇ ਬੇਕਾਰੀ ਦੀ ਗੱਲ ਕਰਦੇ ਹਾਂ, ਬੇਕਾਰੀ ਦੀ ਗੱਲ ਕਰਦੇ ਹਾਂ ਅਤੇ ਸ਼ਿਕਸ਼ਾਹੀਣਤਾ ਦੀ ਗੱਲ ਕਰਦੇ ਹਾਂ, ਸ਼ਿਕਸ਼ਾਹੀਣਤਾ ਦੀ ਗੱਲ ਕਰਦੇ ਹਾਂ ਅਤੇ ਉਹਦੇ ਜ਼ਿੰਮੇਵਾਰ ਲੋਕਾਂ ਦੀ ਗੱਲ ਵੀ ਕਰਦੇ ਹਾਂ। ਜੀ, ਜਿਸ ਤਰ੍ਹਾਂ ਕਮਲ ਸਾਹਿਬ ਨੇ ਸਰਕਾਰ ਦੀ ਨਿਸ਼ਕ੍ਰਿਯਤਾ ਬਾਰੇ ਗੱਲ ਕੀਤੀ, ਜਿਸ ਤਰ੍ਹਾਂ ਗਾਸੋ ਸਾਹਿਬ ਨੇ ਮੂਰਛਿਤ ਬੌਧਿਕਤਾ ਕਿਉਂ ਹੋ ਗਈ, ਇਸ ਕਰਕੇ ਮੂਰਛਿਤ ਹੋ ਗਈ ਕਿ ਤੁਸੀਂ ਜਿਹੜੇ ਬੌਧਿਕ ਬੁੱਧੀਜੀਵੀ ਲੋਕ ਨੇ ਉਹਨਾਂ ਨੇ ਅੱਗੇ ਵੱਧ ਕੇ ਆਪਣੀ ਕਲਮਾਂ ਨਾਲ ਲੋਕਾਂ ਨੂੰ ਹਲੂਣਿਆ ਨਹੀਂ, ਔਰ ਲੋਕਾਂ ਨੂੰ ਜਿਹੜੀ ਨਵੀਂ ਪੀੜ੍ਹੀ ਸੀ, ਨਵੀਂ ਪੀੜ੍ਹੀ ਨੂੰ ਉਹ ਪ੍ਰੋਪਰ ਸਿੱਖਿਆ ਨਹੀਂ ਦਿੱਤੀ ਗਈ ਔਰ ਉਹਨਾਂ ਨੂੰ ਰੁਜ਼ਗਾਰ ਦੇ ਰਸਤੇ ਨਹੀਂ ਦਿੱਤੇ ਗਏ, ਔਰ ਇੱਕ ਭ੍ਰਿਸ਼ਟਾਚਾਰ, ਇੱਕ ਆਪਾਧਾਪੀ, ਇੱਕ ਕੁਰਸੀਆਂ ਦੀ ਦੌੜ ਦਾ ਇੱਕ ਅਜੀਬ ਜਿਹਾ ਮਾਹੌਲ, ਇੱਕ ਹੋਰ ਬੜੀ ਵੱਡੀ ਗੱਲ ਜਿਹੜੀ ਮੈਂ ਦੇਖਦਾ, ਔਰ ਇਸ ਕਰਕੇ ਅੱਜ ਦੇ ਬਦਲਦੇ ਮਾਹੌਲ ਨੂੰ ਜ਼ਰੂਰ ਅੰਡਰਸਟੈਂਡ ਕਰਨਾ ਚਾਹੀਦਾ ਹੈ, ਜਿਹੜੀਆਂ ਕਿ ਹੁਣ ਵੋਟਾਂ ਵੀ ਪੈਣੀਆਂ 30 ਤਰੀਕ ਨੂੰ, ਕਿ ਹੁਣ ਇੱਕ ਜਾਗ੍ਰਿਤੀ ਮੈਂ ਦੇਖ ਰਿਹਾ ਇੱਕ ਪੱਤਰਕਾਰ ਔਰ ਇੱਕ ਸਾਹਿਤਕਾਰ ਦੇ ਨਾਤੇ ਲੋਕਾਂ 'ਚ, ਖਾਸ ਕਰ ਨੌਜਵਾਨ। ਇੱਕ ਫਿਰ ਦਰਸ਼ਕ ਆ ਗਏ ਨੇ, ਸਵਾਗਤ ਕਰਦੇ ਹਾਂ ਗਾਸੋ ਸਾਹਿਬ, ਤੁਸੀਂ ਤਿਆਰ ਰਹਿਣਾ, ਮੈਨੂੰ ਲੱਗਦਾ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਔਰ ਮੈਨੂੰ ਲੱਗਦਾ ਕਿ ਰੋਕਣਾ ਔਖਾ ਤੁਹਾਨੂੰ, ਲੇਕਿਨ ਇੱਕ ਦਰਸ਼ਕ ਅਜੇ ਮੇਰਾ ਵੀ ਬਕਾਇਆ ਰਹਿ ਗਿਆ। ਸਵਾਗਤ। ਹੈਲੋ ਜੀ, ਸਵਾਗਤ ਹੈ ਜੀ। ਹਾਂਜੀ, ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ। ਜੀ ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਇਹ ਕਹਿਣਾ ਚਾਹੁੰਦਾ ਵੀ ਆਪਾਂ ਵਾਕਈ ਸਹੀ ਗੱਲ ਆ ਵੀ ਵੋਟਾਂ ਦਾ ਦੌਰ ਆ, ਵੋਟ ਆਪਾਂ ਜ਼ਰੂਰ ਪਾਉਣੀ ਚਾਹੀਦੀ ਆ। ਹਾਂਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਇਹ ਵੋਟ ਲੈ ਕੇ ਸਾਡੇ ਕੋਲ ਚਲੇ ਜਾਂਦੇ ਆ, 5 ਸਾਲ ਮੁੜ ਕੇ ਸਾਨੂੰ ਸ਼ਕਲ ਵੀ ਬਹੁਤ ਘੱਟ ਦਿਖਾਉਂਦੇ ਆ, ਪਰ ਤਾਂ ਮੈਂ ਕਹਿੰਦਾ ਇਹ 95-98% ਸ਼ਕਲ ਦਿਖਾਉਂਦੇ ਹੀ ਨਹੀਂ, ਠੀਕ ਹੈ। ਬਾਕੀ ਮੈਂ ਕਿਹਾ ਨਹੀਂ ਦਿਖਾਉਣਾ ਸੀ, ਚਲੋ ਕੋਈ ਗੱਲ ਨਹੀਂ, ਘਰ ਤੋਂ ਪਾਰਲੀਮੈਂਟ 'ਚ ਜਾ ਕੇ ਬੋਲਣ ਤਾਂ ਸਹੀ, ਉਹ ਗੱਲ ਤਾਂ ਕਰਨ, ਇੱਕ ਸਾਡੀ ਮੈਡਮ ਜ਼ਰੂਰ ਗੱਲ ਕਰਦੀ ਹੁੰਦੀ ਆ ਔਰ ਸਾਨੂੰ ਯਕੀਨ ਕਰੀਓ ਬਹੁਤ ਮਜ਼ਾ ਆਉਂਦਾ ਉਹਨਾਂ ਦੀਆਂ ਗੱਲਾਂ ਸੁਣ ਕੇ, ਬਾਕੀ ਸਾਰੇ ਇੱਕ ਸੈਡ 'ਤੇ ਬੈਠੇ ਹੁੰਦੇ ਆ, ਘਰ ਤੋਂ ਵੱਧ ਸਾਨੂੰ ਇਹ ਤਾਂ ਪਤਾ ਲੱਗੇ ਸਾਡੇ ਜ਼ਿਲ੍ਹਾ ਜਲੰਧਰ ਲੁਧਿਆਣਾ ਕਿੱਥੋਂ ਦਾ ਹੀ ਹੋਵੇ, ਘਰ ਤੋਂ ਗੱਲ ਨਾ ਕਰੋ ਉੱਠ ਕੇ, ਇਹ ਗੱਲ ਹੀ ਨਹੀਂ ਕਰਦੇ, ਮੈਨੂੰ ਤਾਂ ਸਮਝ ਆਉਂਦੀ ਵੀ ਇੱਥੇ ਇਹੀ ਦੇਖਦੇ ਵੀ ਸਾਨੂੰ ਇੱਕ ਫੰਡ ਮਿਲਦਾ ਵਾ, ਅਸੀਂ ਫੰਡ ਲੈਣ ਵਾਸਤੇ ਇਲੈਕਸ਼ਨ ਲੜਦੇ ਪਏ ਹਾਂ, ਬਸ ਮੈਂ ਇਹੀ ਕਹਿਣਾ ਚਾਹੁੰਦਾ ਜੀ। ਗਾਸੋ ਸਾਹਿਬ ਇਹਨਾਂ ਨੂੰ ਪੂਰੀ ਕਰ ਲੈਣ ਦੇ, ਅਸੀਂ ਮੁੜ ਮੁੜ ਕੇ ਆਉਂਦੇ ਰਹਿੰਦੇ ਹਾਂ। ਨਹੀਂ ਕੋਈ ਗੱਲ ਨਹੀਂ, ਗਾਸ ਸਾਹਿਬ ਤੁਸੀਂ ਗੱਲ ਕਰੋ, ਤੁਸੀਂ ਮੇਰੀ ਓ ਗੱਲ ਕਰ ਰਹੇ ਹੋ, ਇਹ ਮੇਜ਼ਬਾਨ ਵੀ ਨੇ ਮੇਰੇ ਵਾਂਗ ਤੁਹਾਡੇ। ਗਾਸੋ ਸਾਹਿਬ ਇੱਕ ਉਹਨਾਂ ਨੇ ਬੜੀ ਸੋਹਣੀ ਗੱਲ ਕੀਤੀ ਹੈ ਕਿ ਬਹੁਤ ਸਾਰੇ ਭਾਸ਼ਣ ਦੇਣ ਵਾਲੇ ਪਾਰਲੀਮੈਂਟ ਦੇ ਵਿੱਚ, ਕਵਲ ਸਾਹਿਬ ਨੇ ਵੀ ਗੱਲ ਕੀਤੀ, ਚੁੱਪ ਕਿਉਂ ਹੋ ਜਾਂਦੇ, ਦਿਨ ਦੇ ਵਿੱਚ 100-100 ਸਭਾਵਾਂ ਨੂੰ ਲਾਰੇ ਵਾਅਦੇ ਸਭ ਕੁਛ ਦੇਣ ਵਾਲੇ ਉੱਥੇ ਜਾ ਕੇ ਸਾਡੀ ਗੱਲ ਕਰਨ ਲੱਗੇ, ਗੂੰਗੇ ਕਿਉਂ ਹੋ ਜਾਂਦੇ। ਰੰਧਾਵਾ ਸਾਹਿਬ, ਜੇ ਮੈਂ ਸਾਫ਼ ਅਤੇ ਸਿੱਧੀ ਤਿੱਖੜ ਗੱਲ ਆਖਾਂ, ਅਜੇ ਤੱਕ ਤਾਂ ਜਿੰਨੇ ਇਹ ਸਿਆਸੀ ਬੰਦੇ ਨੇ, ਸਿਆਸੀ ਪਾਰਟੀਆਂ ਨੇ, ਇਹ ਸਮਾਜ ਲਈ ਕੋਈ ਬਹੁਤ ਵੱਡਾ ਪ੍ਰਕਰਨ ਨਹੀਂ ਬਣ ਸਕੀਆਂ, ਠੀਕ। ਔਰ ਜੇ ਸਹੀ ਪੁੱਛੋ ਤਾਂ ਉਹ ਸ਼ਹੀਦ ਭਾਵਨਾ ਜਿਹੜੀ ਭਗਤ ਸਿੰਘ, ਸੁਖਦੇਵ, ਬਹੁਤ ਸਾਰੇ ਨੇ, ਲੱਖਾਂ ਲੋਕ ਜਿਨ੍ਹਾਂ ਨੇ ਗਲ 'ਚ ਫਾਂਸੀ ਲਾ ਕੇ ਬਰੋਟਿਆਂ ਦੇ ਟਾਹਣਿਆਂ ਨਾਲ ਸ਼ਹੀਦੀ ਦਿੱਤੀ, ਅਜੇ ਤੱਕ ਉਹ ਭਾਵਨਾ ਹੀ ਹਿੰਦੁਸਤਾਨ ਦੇ ਲੋਕਾਂ ਲਈ ਨਾਇਕ ਵਜੋਂ ਸਵੀਕਾਰ ਕੀਤੀ ਜਾ ਰਹੀ ਹੈ। ਇਹਨਾਂ ਨੂੰ ਤਾਂ ਨਾਇਕ ਸਵੀਕਾਰ ਹੀ ਨਹੀਂ ਕੀਤਾ ਜਾ ਰਿਹਾ, ਔਰ ਜਿਹੜਾ ਲੋਕ ਨਾਇਕ ਹੁੰਦਾ ਉਹਦੇ ਦਰ ਅਤੇ ਦਰਵਾਜ਼ੇ ਤਾਂ ਹਮੇਸ਼ਾ ਖੁੱਲ੍ਹੇ ਹੀ ਰਹਿੰਦੇ ਨੇ, ਉਹ ਤਾਂ ਲੋਕਾਂ ਦੇ ਵਿੱਚ ਆ ਕੇ ਬੈਠਦਾ, ਸੱਥਾਂ 'ਚ ਆ ਕੇ ਬੈਠਦਾ, ਲੋਕਾਂ ਨਾਲ ਗਲਵੱਕੜੀ ਪਾ ਕੇ ਬੈਠਦਾ, ਲੋਕਾਂ ਦੇ ਹੰਝੂਆਂ ਨੂੰ ਆਪਣੇ ਝੁੱਗੇ ਨਾਲ, ਰੁਮਾਲ ਨਾਲ ਹੀ ਝੁੱਗੇ ਨਾਲ ਪੂੰਝਦਾ ਹੈ। ਇਹ ਤਾਂ ਲੋਕ ਨਾਇਕ ਹੀ ਨਹੀਂ ਹਨ, ਮੈਨੂੰ ਤੂੰ ਸਿਆਣਾ ਬੰਦਾ ਲੱਗਦਾ, ਪੁੱਤਰਾ ਮੇਰੀ ਗੱਲ ਸੁਣ ਲੈ, ਰਾਜੇ ਬੇਟੇ ਗੱਲ ਕੀ ਹੈ, ਇਹ ਲੋਕਤੰਤਰ ਉਦੋਂ ਤੱਕ ਸਫਲ ਨਹੀਂ ਹੋ ਸਕਦਾ, ਦੁਨੀਆਂ ਦੇ ਸੈਂਕੜੇ ਮੁਲਕਾਂ 'ਚ ਲੋਕਤੰਤਰ ਦੀ ਉਹ ਆਭਾ ਰਹੇ ਰੱਬ ਦਾ ਨਾਂ, ਲੋਕਤੰਤਰ ਦੇ ਪਿਛੋਕੜ ਵਿੱਚ ਇੱਕ ਗੁਣਤੰਤਰ ਸ਼ਬਦ ਹੈ। ਹਾਂਜੀ, ਜੇ ਗੁਣਤੰਤਰ, ਮੈਂ ਕਿਉਂਕਿ ਡਰਦਾ ਇਸ ਮਰਜ਼ਾਦਾ ਤੋਂ, ਮੈਂ ਮਰਜ਼ਾਦਾ ਨੂੰ ਉਲੰਘਣਾ ਨਾ ਕਰਦੇ ਵਾਂ, ਅਤੇ ਇੱਕ ਗੁਣਤੰਤਰ ਹੁੰਦਾ, ਇਹ ਵਿਦਵਾਨਾਂ ਨੇ, ਦੁਨਾਂ ਨੇ, ਅਰਥ ਵਿਗਿਆਨੀ ਨੇ, ਉਹ ਸਮਾਜਿਕ ਪੇਂਡੂ ਰਹਿਤਲ ਦੀ ਕਦਰਾਂ ਅਤੇ ਕੀਮਤਾਂ ਦੇ ਗਿਆਤਾ ਨੇ, ਇਹ ਗੱਲ ਆਖੀ ਹੈ ਵੀ ਉਹ ਗੁਣਤੰਤਰ ਕਿੱਥੇ ਗੁਆਚ ਗਿਆ, ਪੰਜਾਬ ਦੀ ਗੱਲ ਕਿਉਂ ਕਰਦੇ ਹੋ, ਹਿੰਦੁਸਤਾਨ ਦੇ 20 ਸੂਬੇ ਨੇ ਜਿੱਥੇ ਰੋਟੀ ਨਹੀਂ, ਕਾਲਾ ਹੰਡੀ ਹੈ ਉੜੀਸਾ 'ਚ ਰੋਟੀ ਨਹੀਂ ਉੱਥੇ ਮਿਲਦੀ, ਅਜਿਹੇ ਨੇ ਬਿਹਾਰ ਵਿੱਚ ਬੜੀਆਂ ਗੱਲਾਂ ਕਰਦੇ ਨੇ, ਉੱਥੋਂ ਦੀ ਰਾਜਨੀਤੀ ਦੇ, ਉੱਥੋਂ ਦੇ ਲੋਕਾਂ ਨੂੰ ਦੇਖਿਆ ਕਰੋ ਪੰਜਾਬ ਵਿੱਚ ਆਉਂਦਿਆਂ, ਔਰ ਉਹਨਾਂ ਨੇ। ਗਾਸੋ ਸਾਹਿਬ, ਤੁਹਾਨੂੰ ਟੋਕਣ ਵਾਸਤੇ ਗੁਸਤਾਖੀ ਦੀ ਮਾਫ਼ੀ, ਤੁਸੀਂ ਕਹਿੰਦੇ ਕਿੱਥੇ ਗੁਆਚ ਗਿਆ, ਕਿੰਨੇ ਗੁਆਤਾ,
ਇੱਕ ਸਵਾਲ ਇਹ ਵੀ ਬੜੇ ਮਸਲੇ ਨੇ ਕਿ ਕਿੰਨੇ ਗਵਾਚਤਾ ਔਰ ਕਿੱਥੇ ਗਵਾਚ ਗਿਆ ਔਰ ਕੌਣ ਗਵਾਚ ਗਿਆ? ਠੀਕ ਜੀ, ਕੌਣ ਗਵਾਚ ਗਿਆ? ਨੌਜਵਾਨ ਗਵਾਚ ਗਿਆ। ਕੌਣ ਗਵਾਚ ਗਿਆ? ਇਹ ਔਰਤਾਂ ਦੀ ਤੁਸੀਂ ਰੈਜ਼ਰਵੇਸ਼ਨ ਦੀ ਗੱਲ ਕਰਦੇ ਹੋ, ਔਰਤਾਂ ਦੇ ਸਸ਼ਕਤੀਕਰਨ ਦੀ ਗੱਲ ਕਰਦੇ ਹੋ, ਸਾਡੀਆਂ ਪਰੰਪਰਾਵਾਂ ਸਾਡੀਆਂ ਰਵਾਇਤਾਂ ਗਵਾਚ ਗਈਆਂ। ਅੱਜ ਵੀ ਤੁਸੀਂ ਔਰਤ ਨੂੰ ਇਹ ਹੀ ਸਮਝਦੇ ਹੋ ਕਿ ਜਿਸ ਤਰ੍ਹਾਂ ਕੈਟਾਲੈਟਿਕ ਏਜੰਟ ਹੁੰਦਾ ਤੁਹਾਡੀ ਰੈਵੋਲਿਊਸ਼ਨ। ਬਿਲਕੁਲ, ਮੈਂ ਜੇ ਸਾਇੰਸ ਦੀ ਗੱਲ ਕਰਾਂ ਤੇ ਔਰ ਮੈਂ ਪਰ ਇੱਕ ਜਾਗਰੂਕ ਬੰਦੇ ਦੇ ਨਾਤੇ ਮੈਂ ਦੇਖ ਰਿਹਾ ਕਿ ਲੋਕ ਅੱਕ ਚੁੱਕੇ ਨੇ ਔਰ ਗੁਆਚੇ ਲੋਕ, ਸੱਤ ਗੁਆਚੇ ਲੋਕ, ਤੁਹਾਨੂੰ ਪਤਾ ਡਰਾਮੇ ਦੀ ਗੱਲ, ਤੇ ਉਹ ਸੱਤ ਗੁਆਚੇ ਲੋਕ ਵਾਪਸ ਮੁੜ ਕੇ ਆਉਣਾ ਚਾਹੁੰਦੇ ਨੇ। ਔਰ ਤੁਹਾਨੂੰ ਲੱਗਦਾ ਨਹੀਂ? ਨਹੀਂ ਸੇਠ ਸਾਹਿਬ, ਸੇਠ ਸਾਹਿਬ, ਮੈਂ ਤੁਹਾਡੇ ਨਾਲੋਂ ਥੋੜਾ, ਹਾਂਜੀ ਨਹੀਂ ਨਹੀਂ, ਖਿਆਲ ਦੀ ਵੱਖਰਤਾ ਹੈ ਕਮਲ ਸਾਹਿਬ। ਮੈਂ ਇਹ ਪੁੱਛੂੰਗਾ ਕਿ ਲੋਕਾਂ ਕੋਲ ਬਦਲ ਕੀ ਬਚਿਆ? ਜਿਹੜੇ ਲੋਕ ਹੁਣ ਵੀ ਮੈਦਾਨ 'ਚ ਨੇ, ਕੀ ਉਹ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਖੜੇ ਨੇ? ਕੀ ਉਹਨਾਂ ਤੋਂ ਆਸ ਕੀਤੀ ਜਾ ਸਕਦੀ ਹੈ ਕਿ ਕੁਛ ਨਵਾਂ ਵਾਪਰੂ? ਕੀ ਅਸੀਂ ਆਸ ਕਰ ਸਕਦੇ ਹਾਂ ਕਿ ਸਾਡੀਆਂ ਰਵਾਇਤਾਂ, ਪਰੰਪਰਾਵਾਂ, ਸਾਡੇ ਰੁਜ਼ਗਾਰ, ਕੰਮ ਧੰਦੇ, ਸਾਡਾ ਸੱਭਿਆਚਾਰ, ਸਾਡੀ ਖਾਸੀਅਤ ਬਚੂ? ਠੀਕ, ਹੁਣ ਦਾ ਜਿਹੜਾ ਪੰਜਾਬ ਦਾ ਕਿਸਾਨ ਹੈ ਖਾਸ ਤੌਰ 'ਤੇ, ਹਾਂ, ਉਹ ਬਹੁਤ ਨਿਰਾਸ਼ ਹੈ ਜੀ। ਉਹ ਬਹੁਤ ਕਰਜ਼ਾਈ ਵੀ ਹੋ ਗਿਆ, ਬਿਲਕੁਲ ਕਰਜ਼ਾਈ, ਉਹਨੂੰ ਆਪਣੀ ਮਿਹਨਤ ਦਾ ਪੂਰਾ ਮੁੱਲ ਵੀ ਨਹੀਂ ਮਿਲਿਆ ਜੀ। ਇਸ ਕਰਕੇ ਲੋਕ ਜੇ ਕਿਸੇ ਕੋਲ ਥੋੜ੍ਹੀ ਬਹੁਤ ਜ਼ਮੀਨ ਹੈ ਉਹ ਵੇਚ ਬਾਹਰ ਨੂੰ ਜਾ ਰਹੇ ਨੇ ਜੀ। ਬਾਹਰ ਜਾ ਕੇ ਉਹ ਪੰਜਾਬੀਅਤ ਤੋਂ ਰੁਲ ਜਾਂਦੇ ਨੇ ਜੀ, ਔਰ ਪੰਜਾਬ ਜਿਹੜਾ ਹੈ ਉਹ ਥੱਲੇ ਨੂੰ ਆਉਂਦਾ ਤੁਰਿਆ ਹੋਇਆ ਜਾਂਦਾ। ਕਾਮੇ ਲੋਕ ਜਾਂ ਲਿਆਕਤ ਵਾਲੇ ਪੜ੍ਹੇ ਲਿਖੇ ਲੋਕ ਪੰਜਾਬ 'ਚੋਂ ਬਾਹਰ ਜਾ ਰਹੇ ਨੇ। ਪੰਜਾਬ ਕਿਸਾਨ ਅਜੇ ਮਿਹਨਤ ਕਰਕੇ ਕੁਛ ਨਾ ਕੁਛ ਦੇ ਰਿਹਾ, ਪਰ ਇਹਦੇ ਨਾਲ ਹੀ ਗਰੀਬੀ ਜਿਹੜੀ ਹੈ, ਕਰਜ਼ਾ ਜਿਹੜਾ ਉਹਨੂੰ ਸਿਵਿਆਂ ਨੂੰ ਵੀ ਤੋੜ ਰਿਹਾ ਜੀ। ਇਸ ਗੱਲ ਦਾ ਅਹਿਸਾਸ ਸਾਡੀ ਸਰਕਾਰ ਨੂੰ ਬਿਲਕੁਲ ਨਹੀਂ। ਸਰਕਾਰ ਜਿਹੜੀ ਦਿੰਦੀ, ਮੋੜਾ ਕਿੱਥੇ ਕੁ ਜਾ ਕੇ ਪਊ? ਤੁਹਾਨੂੰ ਕੀ ਲੱਗਦਾ ਮੋੜਾ ਕਿੱਥੇ ਪਊ? ਹਾਲੇ ਕਿਤੇ ਮੋੜਾ ਪੈਣ ਨੂੰ ਕੋਈ ਥਾਂ ਨਹੀਂ, ਹਨੇਰਾ ਹੈ, ਹਨੇਰਾ ਨਾ। ਜੇ ਸਰਕਾਰ ਜੋ ਵਾਅਦੇ ਕਰਦੀ ਹੈ ਉਹ ਇੱਕ ਦਿਨ ਵਾਸਤੇ ਕਰਦੀ ਹੈ, ਬਾਕੀ 5 ਸਾਲ ਜਿਹੜੇ ਆ ਉਹ ਗਰੀਬੀ ਦੇ ਕਿਸਾਨ ਅਤੇ ਹੋਰ ਦੂਸਰੇ ਮਜ਼ਦੂਰ ਭਾਈ ਜਿਹੜੇ ਆ ਪੰਜਾਬੀ ਜਿਹੜੇ ਆ ਉਹ ਭੁਗਤਦੇ ਨੇ। ਤੁਹਾਨੂੰ ਲੱਗਦਾ ਕਿ ਸਾਨੂੰ, ਅਸੀਂ ਅਜੇ ਰੋਟੀ ਰੋਜ਼ੀ ਦੀਆਂ ਲੋੜਾਂ 'ਚੋਂ ਹੀ ਨਹੀਂ ਨਿਕਲ ਸਕੇ? ਨਹੀਂ, ਅਜੇ ਵਿਕਾਸ 'ਤੇ ਕੀ ਕਰਨਾ ਸੀ, ਅਜੇ ਅਸੀਂ ਆਪਣੇ ਢਿੱਡ ਦੀ, ਮੈਂ ਕਿਹਾ ਵੀ ਨਹੀਂ ਨਿਕਲ ਸਕੇ। ਬਾਕੀ ਹੋਰ ਵੀ ਪੱਖ ਹੈਗੇ ਆ ਜੀ ਜਿਹਦੇ ਵਿੱਚ ਅਸੀਂ ਪਿੱਛੇ ਜਾ ਰਹੇ ਹੈਗੇ ਆ। ਰੰਧਾਵਾ ਸਾਹਿਬ, ਗੱਲ ਬਹੁਤ ਨਿਰਾਸ਼ਾਵਾਦੀ ਹੋ ਰਹੀ ਹੈ, ਇੰਨੀ ਗੱਲ ਨਿਰਾਸ਼ਾਵਾਦੀ। ਕਮਲ ਸਾਹਿਬ ਦੀ ਸੇਠ ਸਾਹਿਬ ਪੂਰੀ ਹੋ ਰਹੀ ਹੈ, ਕਮਲ ਸਾਹਿਬ ਦੀ, ਮੈਂ ਪੂਰੀ ਹੋ ਰਹੀ ਡਿਸਕਸ਼ਨ ਇੰਨੀ ਨਿਰਾਸ਼ਾਵਾਦ ਆ ਨਾ। ਸੇਠ ਸਾਹਿਬ, ਅਸੀਂ ਗੱਲ ਪੂਰੀ ਕਰ ਲਈਏ, ਤੁਹਾਡੇ ਵੱਲ ਪਰਦੇ ਆ, ਸਿਰਫ ਵਿਰੋਧ ਦੀ ਖਾਤਰ ਵਿਰੋਧ ਨਾ ਕਰੀਏ ਜੀ। ਅਸੀਂ ਐਸੀ ਦੁਬਦਾ 'ਚ ਆ ਕੇ ਫਸੇ ਹਾਂ ਜੀ, ਸਾਨੂੰ ਕੱਢਣ ਵਾਲੇ ਵੀ ਜਿਹੜੇ ਆ ਵਾਅਦੇ ਤਾਂ ਕਰਦੇ ਆ ਜੀ, ਲੇਕਿਨ ਵਾਅਦੇ ਪੂਰੇ ਨਹੀਂ ਹੁੰਦੇ ਜੀ। ਔਰ ਅਸੀਂ ਦਿਨੋਂ ਦਿਨ ਜਾਂ ਬਾਹਰ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਕਿਵੇਂ ਖੜ੍ਹੇ ਰਹਿ ਸਕੀਏ, ਜਿਉਂਦੇ ਰਹਿ ਸਕੀਏ ਜੀ। ਉਹਦੇ ਲਈ ਜਿਹੜੀਆਂ ਸਬੀਲ ਉਹਨਾਂ ਕੋਲ ਮਿਹਨਤ ਹੈ, ਉਹ ਜਿਹੜੀ ਮਿਹਨਤ ਹੈ ਉਹ ਪੂਰੀ ਕਰਕੇ ਮੰਡੀਆਂ ਨੂੰ ਦੇ ਦਿੰਦੇ ਨੇ ਜੀ, ਜਾਂ ਕੁਛ ਮੰਡੀਆਂ ਖਾ ਜਾਂਦੀਆਂ ਜਾਂ ਕੁਛ ਸਰਕਾਰ ਖਾ ਜਾਂਦੀ ਹੈ, ਬਾਕੀ ਹਿੱਸਾ ਜਿਹੜਾ ਉਹਦੇ ਕਰਜ਼ਾ ਜਿਹੜਾ ਜਿਉਂ ਕਾ ਤਿਉਂ ਖੜਾ ਹੈ। ਮੈਂ ਕਮਲ ਸਾਹਿਬ ਗੱਲਬਾਤ ਨੂੰ ਸੇਠ ਸਾਹਿਬ ਵੱਲ ਲੈ ਕੇ ਜਾਂਦਾ, ਉਹਨਾਂ ਨੇ ਬੜੀ ਪਿਆਰੀ ਗੱਲ ਕੀਤੀ ਹੈ ਕਿ ਅਸੀਂ ਬਹੁਤ ਉੱਜੜੇ ਪਹਿਲੂ ਜਿਹੜੇ ਆ ਉਹਨਾਂ ਨੂੰ ਵੀ ਚਰਚਾ 'ਚ ਲਿਆਈਏ, ਉਹ ਜਿਵੇਂ ਗਾਸੋ ਸਾਹਿਬ ਵੀ ਚਾਹੁੰਦੇ ਨੇ। ਲੇਕਿਨ ਇੱਕ ਦਰਸ਼ਕੋ, ਅਸੀਂ ਛੋਟੀ ਜਿਹੀ ਬ੍ਰੇਕ, ਸਾਡੇ ਲਈ ਬੜੀ ਜ਼ਰੂਰੀ ਹੈ, ਸੋ ਅਸੀਂ ਇੱਕ ਕਮਰਸ਼ੀਅਲ ਵਕਫੇ ਲਈ ਰੋਕ ਰਹੇ ਹਾਂ, ਕੁਛ ਪਲ 'ਚ ਹੀ ਹਾਜ਼ਰ ਹੁੰਦੇ ਹਾਂ ਜੀ। ਧਾਲੀਵਾਲ ਐਗਰੋ ਨਵੀਂ ਤਕਨੀਕ ਰੋਟਾਵੇਟਰ ਤੇ ਕੰਪਿਊਟਰ ਕਰਾਹੇ ਏਜੀਐਲ ਤੇ ਲਾਈਕਾ ਖਰੀਦਣ ਲਈ ਸੰਪਰਕ ਕਰੋ 98 880 96 500 98 880 96 500। 12 ਸਾਲਾਂ ਦਾ ਵਿਸ਼ਵਾਸ, ਤ੍ਰਿਵੇਦੀ ਓਵਰਸੀਜ਼ ਪ੍ਰੈਜ਼ੈਂਟਸ ਆਸਟ੍ਰੇਲੀਅਨ ਐਜੂਕੇਸ਼ਨ ਫੇਅਰ, ਪਾਉ ਗਾਈਡੈਂਸ ਫੋਰਨ ਐਕਸਪਰਟਸ ਤੋਂ ਅੰਡਰ SVP, ਐਨੂਅਲ ਕਾਲਜ ਫੀਸ ਸਿਰਫ $8,000 ਤੋਂ। ਪਹੁੰਚੋ 24 ਅਪ੍ਰੈਲ, ਹੋਟਲ ਪ੍ਰੈਜ਼ੀਡੈਂਟ ਜਲੰਧਰ, ਸਵੇਰੇ 10 ਵਜੇ ਤੋਂ। ਕਾਲ ਕਰੋ 9216355355। ਧਾਲੀਵਾਲ ਐਗਰੋ ਨਵੀਂ ਤਕਨੀਕ ਰੋਟਾਵੇਟਰ ਤੇ ਕੰਪਿਊਟਰ ਕਰਾਹੇ ਏਜੀਐਲ ਤੇ ਲਾਈਕਾ ਖਰੀਦਣ ਲਈ ਸੰਪਰਕ ਕਰੋ 98 880 96 500 98 880 96 500 98 880 96 500। ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਮੈਂ ਸੇਠ ਸਾਹਿਬ ਵੱਲ ਜਾਣ ਤੋਂ ਪਹਿਲਾਂ ਇੱਕ ਵਾਰੀ ਗਾਸੋ ਸਾਹਿਬ ਦੀ ਗੱਲ ਜ਼ਰੂਰ ਕਰਨੀ ਚਾਹੂੰਗਾ। ਗਾਸੋ ਸਾਹਿਬ ਗੱਲ ਕਰ ਰਹੇ ਨੇ ਕਿ ਜੀਵਨ ਦੇ ਕੁਛ ਨਵੇਂ ਮੁੱਲ ਵੀ ਸਾਡੇ ਨਾਲ ਸ਼ਾਮਿਲ ਹੋਏ ਨੇ। ਸਾਡੇ ਕੋਲ ਵਿਰਾਸਤ ਵੱਡੀ ਹੈ, ਲੇਕਿਨ ਅਜੋਕਾ ਸਮਾਜ ਵੀ ਸਾਡਾ ਐਡਾ ਨਿੱਘ ਰਿਹਾ ਨਹੀਂ।
जिहड़े साडे तुहानू अच्छे पहलू लगदे आ जिहड़े साडे चोण मुद्दे हो सकदे आ मैं उहनां दा जिक्र चाहूंगा क्योंकि सेठ साहब कोल असीं लंबी गल सुननी है। तुहाडा इह प्रश्न तुहाडे बुद्धिमान ते कुशागर होण दा प्रमाण है जी, पर मैं इह गल तुहाडे सेवा च जिन्ने भी मैनू सुणदे ने उहनां ते रखणा चाहुणा कि साडी कौमी चरित्र च अनुशासन है जी, कि असीं संयमित जीवन नूं अपना रहे हैं, बिल्कुल बिल्कुल, की प्राप्तियां ते असीं फखर महसूस करते हैं, वो प्राप्तियां एडिया भौतिक विकास होया है, एडा विकास होया है, देखो ना बरनाले तो चल के कुछ घंटियां च इत्थे आ गया, ये विकास का एक साधन है, जबकि हरिद्वार इहदा मतलब पर बंदे दे मन च टुट भज भी बहुत है। मैं एक दर्शक नाल लै लवां जे आग्या दिओ क्योंकि बड़े चंदे फकर बंदे आ, क्योंकि मैनू डर भी आउंदा तुसीं वड्डे बंदे हो सारे, स्वागत है जी, स्वागत है, इदां पता नहीं किवें आ गए, स्वागत है जी। ਰੰਧਾਵਾ ਸਾਹਿਬ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਹੰਸ ਜੀ। ਰੰਧਾਵਾ ਸਾਹਿਬ ਬੇਨਤੀ ਕਰਾਂ ਜੀ ਕਿ ਜਲੰਧਰ ਦੂਰਦਰਸ਼ਨ ਵਧਾਈ ਦਾ ਪਾਤਰ ਹੈ ਜਿਹਨਾਂ ਨੇ ਬਹੁਤ ਮਹਾਨ ਤਿੰਨ ਹਾਸਿਆਂ ਦੇ ਦਰਸ਼ਨ ਕਰਾਤੇ ਆ ਜੀ, ਔਰ ਮੇਰਾ ਹੀਆ ਨਹੀਂ ਪੈਂਦਾ ਵੀ ਮੈਂ ਇਹਨਾਂ ਸਾਹਮਣੇ ਕੋਈ ਗੱਲ ਪੁੱਛਾਂ ਜਾਂ ਗੱਲ ਕਹਿ ਦਿਆਂ, ਪਰ ਫਿਰ ਵੀ ਇਹ ਵੀ ਆਪਣੀ ਹਾਜ਼ਰੀ ਜ਼ਰੂਰ ਲਾਉਣੀ ਆ ਵੀ ਸੇਠ ਸਾਹਿਬ ਵੀ ਸਰੋਕਾਰ ਤਾਂ ਹੈ ਪੰਜਾਬ ਦਾ ਇਹਨਾਂ ਚੋਣਾਂ ਦੇ ਨਾਲ, ਸਾਡੇ ਮਨ 'ਚ ਚਾਅ ਆ ਕਿ ਵਧੀਆ ਸਰਕਾਰ ਬਣੇ ਤੇ ਦੇਸ਼ ਦੀ ਜਿਹੜੀ ਆ ਉਹ ਤਰੱਕੀ ਹੋਵੇ, ਦੇਸ਼ ਦੀ ਖਾਤਰ, ਇਹ ਦੇਸ਼ ਦੀ ਬਣਤਰ ਦੀ ਖਾਤਰ ਅਸੀਂ ਸਭ ਕੁਛ ਕਰਨਾ ਚਾਹੁੰਦੇ ਹਾਂ। ਇੱਕ ਗਾਸੋ ਸਾਹਿਬ ਨੇ ਸ਼ਬਦ ਵਰਤਿਆ ਮਰਿਆਦਾ, ਜਿਹੜੀ ਮਰਿਆਦਾ ਪਾਰਲੀਮੈਂਟ ਦੀ ਮਰਿਆਦਾ ਹੈਗੀ ਆ, ਆਇਆ ਉਹ ਕਾਇਮ ਰਹਿ ਗਈ ਨਹੀਂ ਕਾਇਮ ਰਹੀ, ਠੀਕ ਜਿਹੜੀ ਆ ਤੁਸੀਂ ਹਿਸਾਬ ਦੇਖੋ ਲਾ ਕੇ ਵੀ ਜਿਹੜੀ ਪਾਰਲੀਮੈਂਟ ਆ ਉਹਦਾ ਕੰਮ ਹੀ ਨਹੀਂ ਹੋ ਸਕਿਆ, ਪਾਰਲੀਮੈਂਟ ਨੂੰ ਚੱਲਣ ਦਿੱਤਾ ਹੀ ਨਹੀਂ ਹੈ, ਕੋਈ ਜਿਹੜੀ ਹੈਗੀ ਕਹਾਣੀ ਆ ਉਹ ਪਾਸ ਨਹੀਂ ਹੋ ਸਕੀ, ਨਾ ਸਟੇਟਾਂ ਬਾਰੇ ਹੋ ਸਕਿਆ, ਨਾ ਉਹਦੇ ਵਿਕਾਸ ਬਾਰੇ ਹੋ ਗਿਆ, ਨਾ ਕਿਸ ਗੱਲ ਬਾਰੇ ਹੋ ਸਕਿਆ। ਹੁਣ ਮੈਂ ਰੰਧਾਵਾ ਸਾਹਿਬ ਮੈਂ ਪੰਜਾਬ ਦੀ ਗੱਲ ਕਰਾਂ ਜੀ, ਅਸੀਂ ਜਿਹੜੀਆਂ ਵੋਟਾਂ ਪਾਉਣੀਆਂ ਉਹ ਇਹ ਆ ਵੀ ਪੰਜਾਬ ਨੂੰ ਕੋਈ ਵਧੀਆ ਜਿਹੜੀ ਆ ਉਹ ਦਿੱਖ ਮਿਲ ਜਾਏ, ਵਧੀਆ ਪੰਜਾਬ ਨੂੰ ਕੋਈ ਪੈਕੇਜ ਮਿਲ ਜਾਏ ਜੀ। ਤਿੰਨ ਗੱਲਾਂ ਹੁੰਦੀਆਂ ਅਪਰਾਧ ਵਾਸਤੇ, ਸਿਹਤ, ਸਿੱਖਿਆ ਤੇ ਬਿਜਲੀ ਜੀ, ਤਿੰਨਾਂ ਦਾ ਨਿਗਾਰ ਆ ਗਿਆ, ਤਿੰਨੇ ਚੀਜ਼ਾਂ ਹੈ ਜੀ, ਨਾ ਸਾਡੇ ਕੋਲ ਸਿੱਖਿਆ ਰਹੀ ਆ ਜੀ, ਉਹ ਤਬਾਹੀ ਹੋ ਗਈ ਆ, ਜਿਹੜੀ ਬਿਜਲੀ ਆ ਉਹ 8 ਘੰਟੇ ਲਗਾਤਾਰ ਉਹਦੀ ਕੱਟ ਆ ਰਹੀ ਆ। ਮੈਂ ਇੱਕ ਗੱਲ ਹੋਰ ਕਰਦੇ ਹਾਂ ਸ਼ੇਰ ਸਾਹਿਬ, ਬਈ ਪੱਛਮ ਦੇ ਮੁਲਕਾਂ ਨੇ ਇੱਕ ਅਟੋਮਿਕ ਰਾਜੀਏ 4 ਪਰਾਂ ਦਿੱਤੇ ਸੀ, ਉਹਨਾਂ 'ਚ ਪੰਜਾਬ ਨੂੰ ਡਿਮਾਂਡ ਕਰਨੀ ਚਾਹੀਦੀ ਸੀ, ਪੰਜਾਬ ਦੀ ਸਰਕਾਰ ਨੇ ਇਹ ਕਹਿ ਕੇ ਵੀ ਅਟੋਮਿਕ ਰਾਜੀ ਦਾ ਪਲਾਂਟ ਹੈਗਾ ਵੀ ਸਾਡਾ ਪਲਾਂਟ ਜਿਹੜਾ ਹੈਗਾ ਉਹ ਬਾਰਡਰ ਨਾਲ ਲੱਗਦਾ, ਸਾਨੂੰ ਲੋੜ ਨਹੀਂ, ਕੋਈ ਨੁਕਸਾਨ ਹੋ ਸਕਦਾ, ਉਹ ਬਾਹਰਲੀ ਸਟੇਟਾਂ ਲੱਗ ਗਈਆਂ, ਸਾਡੇ ਜਿਹੜੇ ਥਰਮਲ ਪਲਾਂਟ ਉਹਨਾਂ ਵਾਸਤੇ ਕੋਲਾ ਹੈ ਨਹੀਂ, ਜਿਹੜੀ ਸਾਡੀ ਅੱਜ ਦਾ ਸੰਦਰਭ ਵਿੱਚ ਰੰਧਾਵਾ ਸਾਹਿਬ ਜਿਹੜਾ ਸਾਡਾ ਸਰੋਕਾਰ ਆ, ਸਾਡੀਆਂ ਚੋਣਾਂ ਸਾਡਾ ਸਰੋਕਾਰ ਆ, ਅਸੀਂ ਵੋਟ ਵਧੀ ਪਾ ਕੇ ਵਧੀਆ ਪ੍ਰਸ਼ਾਸਨ ਨੂੰ ਕਾਇਮ ਕਰਾਂਗੇ, ਵਧੀਆ ਜਿਹੜੀ ਪਾਰਲੀਮੈਂਟ ਨੂੰ ਬਣਾਵਾਂਗੇ ਤੇ ਸਾਡੇ ਪੱਲੇ ਕੁਛ ਪਾਏਗਾ। ਧੰਨਵਾਦ, ਮਿਹਰਬਾਨੀ। ਹਾਂ ਸਾਹਿਬ, ਮੈਂ ਸੇਠ ਸਾਹਿਬ ਵੱਲ ਚੱਲਿਆ। ਸੇਠ ਸਾਹਿਬ, ਤੁਸੀਂ ਬੜੇ ਹਾਂ ਪੱਖੀ ਅਤੇ ਸਕਾਰਾਤਮਕ ਸੋਚ ਵਾਲੇ ਹੋ, ਮੈਂ ਤੁਹਾਡਾ ਧੰਨਵਾਦ ਵੀ ਕਰਦਾ। ਕਿਤੇ ਕਿਤੇ ਅਸੀਂ ਬਹੁਤਾ ਪਿੰਡਾਂ ਵੱਲ ਹੋ ਤੁਰਦੇ ਹਾਂ, ਕਿਤੇ ਕਿਤੇ ਅਸੀਂ ਬਹੁਤੇ ਇਤਿਹਾਸ ਦੇ ਵਿੱਚੋਂ ਦੀ ਲੰਘਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਮਰੀਆਂ ਟੁੱਟੀਆਂ ਭੱਜੀਆਂ ਪਰੰਪਰਾਵਾਂ ਜੋੜਨ ਦੀ ਕੋਸ਼ਿਸ਼ ਕਰਦੇ ਹਾਂ, ਤੁਸੀਂ ਸਾਨੂੰ ਟੋਕਦੇ ਰਹਿੰਦੇ ਹੋ। ਮੈਂ ਇਹ ਜਿਹੜੀ ਇੱਕ ਸਾਡੇ ਦਰਸ਼ਕ ਦੀ ਗੱਲਬਾਤ ਹੈ, ਇਹਦੀ ਕੁਛ ਵਿਸਥਾਰ ਤੁਹਾਡੇ ਤੋਂ ਚਾਹੂੰਗਾ। ਮੈਂ ਇਹਨਾਂ ਨੇ ਜਿਹੜੀ ਗੱਲ ਕੀਤੀ ਉਸ ਦੀ ਬੜੀ ਪ੍ਰਸ਼ੰਸਾ ਕਰਦਾ, ਕਿਉਂਕਿ ਇਹਨਾਂ ਨੇ ਇਹ ਕਿਹਾ ਕਿ ਪਾਰਲੀਮੈਂਟ ਕਿਉਂ ਮੋਦੀ ਹੋ ਜਾਂਦੀ ਹੈ ਜਦੋਂ ਅਸੀਂ ਚੁਣ ਕੇ ਬੰਦੇ ਪਹੁੰਚਦੇ ਹਾਂ। ਇਹ ਤਾਂ ਗੱਲਾਂ ਸਭ ਜਾਣਦੇ ਨੇ ਕਿ 5 ਸਾਲ ਅਸੀਂ ਉਹਨਾਂ ਦੀਆਂ ਸ਼ਕਲਾਂ ਵੀ ਨਹੀਂ ਦੇਖਦੇ, ਵਾਰ ਵਾਰ ਜਿਹੜਾ ਰੁਕਦੀਆਂ ਨੇ, ਵਾਰ ਵਾਰ ਅਸੀਂ ਸੈਸ਼ਨ ਦੇ ਦਿਨ ਜ਼ਾਇਆ ਕਰਦੇ ਹਾਂ ਔਰ ਫਿਰ ਇੱਕ ਧੱਕੇ ਨਾਲ ਸਾਰੇ ਰੈਜ਼ੋਲਿਊਸ਼ਨ ਜਿਹੜੇ ਪਾਸ ਕਰ ਦਿੰਦੇ। ਇਹ ਸਾਰੀਆਂ ਗੱਲਾਂ ਦੇ ਬਾਵਜੂਦ ਜਿਹੜਾ ਇੱਕ ਬਦਲਦਾ ਆਇਆ ਯੁੱਗ ਹੈ ਉਹਨੂੰ ਤੁਸੀਂ ਰੋਕ ਨਹੀਂ ਸਕਦੇ, ਨਹੀਂ ਰੋਕ ਸਕਦੇ, ਔਰ ਉਹ ਜਿਹੜਾ ਯੁੱਗ ਹੈ ਉਹ ਅਸੀਂ ਦੇਖਿਆ ਵੀ ਫਿਰ ਉਹਨੂੰ ਭਟਕਦੇ ਵੀ ਦੇਖ। ਹਾਂਜੀ ਹਾਂਜੀ, ਪਿੱਛੇ ਜਦੋਂ ਭ੍ਰਿਸ਼ਟਾਚਾਰ ਦੇ ਖਿਲਾਫ਼ ਮੈਂ ਨਾਂ ਲਿੱਤੇ ਬਗੈਰ ਗੱਲ ਕਰਾਂ, ਹਾਂਜੀ ਹਾਂਜੀ, ਉਹ ਜਦੋਂ ਰਾਮਲੀਲਾ ਗਰਾਊਂਡ 'ਚ ਇੰਨੇ ਲੋਕ ਇਕੱਠੇ ਹੋ ਗਏ ਔਰ ਉਹ ਇੱਕ ਅਪਰਾਈਜ਼ਿੰਗ ਸੀ, ਉਸ ਤੋਂ ਬਾਅਦ ਜਦੋਂ ਨਿਰਭਿਆ ਕਾਂਡ ਹੋਇਆ ਉਦੋਂ ਵੀ ਨੌਜਵਾਨ ਮੋਮਬੱਤੀਆਂ ਲੈ ਕੇ ਬਾਹਰ ਨਿਕਲੇ, ਉਹ ਇੱਕ ਦੂਸਰੀ ਗੱਲ ਸੀ, ਔਰ ਨਵੇਂ ਕਾਨੂੰਨ ਵੀ ਬਣੇ। ਔਰ ਮੈਂ ਇੱਥੇ ਵਾਰ ਵਾਰ ਇੱਕ ਅੱਜ ਕੱਲ੍ਹ ਗੱਲ ਸੋਚਦਾ ਰਹਿੰਦਾ ਕਿ ਹਮੇਂ ਚਿਰਾਗ ਸਮਝ ਕਰ ਬੁਝਾ ਨਾ ਪਾਓਗੇ, ਹਮ ਆਪਣੇ ਘਰ ਮੇ ਕਈ ਆਫਤਾਬ ਰੱਖਦੇ ਹੈ, ਕਈ ਆਫਤਾਬ, ਅਸੀਂ ਕਈ ਸੂਰਜ ਰੱਖਦੇ ਹਾਂ, ਇਹ ਨੌਜਵਾਨ ਸਾਰੇ ਉਹ ਸੂਰਜ ਨੇ। ਅੱਜ ਜੇ ਅਸੀਂ ਇਸ ਗੱਲ ਨੂੰ ਸਮਝਦੇ ਹਾਂ ਕਿ ਪਾਰਲੀਮੈਂਟ ਇਸ ਤਰ੍ਹਾਂ ਨਹੀਂ ਚੱਲਣੀ ਚਾਹੀਦੀ ਅਤੇ ਆਉਣ ਵਾਲੇ ਯੁੱਗ 'ਚ ਉਸ ਤਰ੍ਹਾਂ ਨਹੀਂ ਚੱਲਣ ਦੇ। ਇਹ ਗਾਸੋ ਸਾਹਿਬ ਕੁਝ ਮੁਸਕਰਾ ਕੇ ਕਹਿਣਾ ਚਾਹ ਰਹੇ ਹਾਂ, ਮੈਂ ਕੰਵਲ ਸਾਹਿਬ ਵੱਲ ਜਾਣਾ ਹੈ। ਗਾਸੋ ਸਾਹਿਬ, ਮਨ 'ਚ ਖਿਆਲ ਕੀ ਆ ਰਿਹਾ ਸੀ ਇਸ ਵੇਲੇ, ਸ਼ਰਾਰਤ ਵੀ ਸੁੱਜੀ ਕੋਈ ਲੱਗਦੀ ਨਹੀਂ? ਸ਼ਰਾਰਤ ਨਹੀਂ, ਮੈਂ ਨਾ ਤਾਂ ਮੇਰੀ ਉਮਰ ਸ਼ਰਾਰਤ ਵਾਲੀ ਹੈ
ਅਤੇ ਮੇਰੀ ਤਾਂ ਸਮਝ ਅਤੇ ਸੂਝ ਵਾਲੀ ਹੈ ਜੀ। ਲੋਕਤੰਤਰ ਆਖਰ ਇੱਕ ਅਜਿਹੀ ਰਾਜਨੈਤਿਕ ਪ੍ਰਣਾਲੀ ਹੈ ਜਿਹਨੂੰ ਲੋਕਾਂ ਦੇ ਸਮੂਹ ਨੇ ਨਿਰਣਾਇਕ ਤੌਰ 'ਤੇ ਆਪਣੇ ਸੁਝਾਅ ਦੇ ਕੇ ਜੀ ਸਥਾਪਿਤ ਕੀਤਾ ਹੁੰਦਾ ਜੀ। ਹੁਣ ਸੇਠ ਸਾਹਿਬ ਜਿਹੜੇ ਨੇ ਇਹਨਾਂ ਦੀ ਉਂਗਲ ਦੂਰ ਤੱਕ ਜਾਂਦੀ ਹੈ ਔਰ ਮੈਂ ਜਹਾਂ ਨਾ ਜਾਏ ਰਵੀ ਬਾਹਾਂ ਜਾਏ ਕਵੀ ਅਤੇ ਇਹਨਾਂ ਦੀ ਗੱਲ ਆ ਵੀ ਮੈਂ ਨਾ ਉਹ ਸ਼ਰਾਰਤ ਨਹੀਂ ਸੀ, ਮੇਰੇ ਸਾਹਮਣੇ ਇੱਕ ਵਿਸ਼ਲੇਸ਼ਣ ਆ ਰਿਹਾ ਸੀ ਟੂਡੇ ਇਨ ਪਾਰਲੀਮੈਂਟ ਜਿਹਨੂੰ ਸੰਸਦ ਸਮੀਕਸ਼ਾ ਕਹਿੰਦੇ ਨੇ। ਮੈਂ ਬਹੁਤ ਸਾਰੇ ਕਾਲਜਾਂ 'ਚ ਬੋਲਣ ਜਾਂਦਾ, ਯੂਨੀਵਰਸਿਟੀਆਂ 'ਚ ਬੋਲਣ ਜਾਂਦਾ, ਮੈਂ ਇਹਨਾਂ ਨੂੰ ਪੁੱਛਦਾ ਹੁੰਦਾ ਪੁੱਤਰੋ ਰਾਜੇ ਬੇਟੇ ਮੇਰੀ ਉਮਰ ਦੇ ਹਿਸਾਬ ਨਾਲ ਮੈਨੂੰ ਅਧਿਕਾਰ ਹੈ ਅਤੇ ਮੈਂ ਪੁੱਛ ਲੈਂਦਾ ਪੁੱਤਰੋ ਤੁਸੀਂ ਟੂਡੇ ਇਨ ਪਾਰਲੀਮੈਂਟ ਸੰਸਦ ਸਮੀਕਸ਼ਾ ਸੁਣੀ ਹੈ? ਤਾਂ ਮੇਰਾ ਮਤਲਬ ਜਿਹੜੀਆਂ ਕੌਮਾਂ ਸੁਚੇਤ ਨਹੀਂ ਹੁੰਦੀਆਂ, ਜਿਨ੍ਹਾਂ ਦੇ ਸੰਵਾਦ ਵਿੱਚ ਵਿਸ਼ੇਸ਼ ਕਿਸਮ ਦਾ ਲਗਾਵ ਨਹੀਂ ਹੁੰਦਾ ਜ਼ਿੰਦਗੀ ਨਾਲ, ਪੈਸਾ ਪੰਜਾਬ 'ਚ ਇੰਨਾ ਹੈ ਕਿ ਰਹੇ ਆਤਮ ਹੱਤਿਆ ਤਾਂ ਜਦੋਂ ਮਰਜ਼ੀ ਕਰੀ ਜਾਓ, ਇਹਦਾ ਰੱਸਾ ਤਾਂ ਹੈਗਾ ਅਤੇ ਪੱਖਾ ਵੀ ਹੈਗਾ, ਪੱਖੇ ਆ ਹਰ ਘਰ 'ਚ ਚੱਲਦੇ ਨੇ, ਮਰਨ ਦਾ ਕੀ ਹੈ, ਜਦੋਂ ਮਰਜ਼ੀ ਮਰ ਜਾਓ, ਗੱਲ ਤਾਂ ਜਿਉਣ ਦੀ ਹੁੰਦੀ ਆ। ਖਪਤ ਨੇ ਫਸਾ ਕੇ ਵੀ ਰੱਖਤੇ? ਨਹੀਂ, ਮੇਰਾ ਮਤਲਬ ਕਹਿਣ ਦਾ ਅਰਥ ਇਹ ਹੈ ਰੰਧਾਵਾ ਬੇਟੇ ਪਿਆਰੇ ਪੁੱਤਰ, ਗੱਲ ਤਾਂ ਸਿੱਧੀ ਅਤੇ ਸਾਫ਼ ਹੈ, ਜ਼ਿੰਦਗੀ ਨਾਲ ਦੋ ਹੱਥ ਕਰਨ ਦਾ ਪੰਜਾਬ ਸੂਰਮ ਗਤੀ ਲਈ ਸੰਤ ਵੀ ਹੈ, ਸਿਪਾਹੀ ਵੀ ਹੈ, ਆਤਮ ਹੱਤਿਆ ਕਿੱਥੋਂ ਆ ਗਈ? ਪਰ ਡਿੱਗੇ ਢੱਠੇ ਲਈ ਚੰਗਾ ਸਾਹਿਤ ਵੀ ਤਾਂ ਦਿਓ। ਨਹੀਂ, ਸਾਹਿਤ ਦਾ ਖੇਤਰ ਬੜਾ ਵੱਡਾ ਹੈ, ਉਸ ਵੱਲ ਜੇ ਚੱਲੀਏ। ਮੈਂ ਗਾਸੂ ਸਾਹਿਬ ਤੁਹਾਡੇ ਵੱਲ ਪਰਦਾ, ਕੰਵਲ ਜੀ ਸ਼ਾਂਤ ਬੈਠੇ ਆ ਦੇਰ ਦੇ। ਕੰਵਲ ਸਾਹਿਬ, ਪੰਜਾਬ ਦੇ ਲੋਕ ਜਿਹੜੇ ਆ ਹਰ ਪੱਖ ਤੋਂ ਤਰੱਕੀ ਤਾਂ ਜਿਹੜੀ ਭੌਤਿਕ ਤਰੱਕੀ ਉਹ ਤਾਂ ਬੜੀ ਹੋਈ ਹੈ, ਲੋਕਾਂ ਕੋਲ ਸਹੂਲਤਾਂ ਬਾਹਲੀਆਂ ਆ ਗਈਆਂ, ਪਰ ਅਸੀਂ ਮਾਨਸਿਕ ਤੌਰ 'ਤੇ ਜਵਾਨ ਨਹੀਂ ਹੋ ਸਕੇ। ਮੈਂ ਉਹ ਪੁੱਛਣਾ, ਕਿਉਂਕਿ ਮੈਨੂੰ ਫਿਰ ਇਤਰਾਜ਼ ਕਰਤਾ ਜਾਂਦਾ ਕਿ ਤੂੰ ਨਕਾਰਾਤਮਕ ਗੱਲਾਂ ਬੜੀਆਂ। ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕਾਂ ਦੀ ਤਸਵੀਰ ਅਸਲ 'ਚ ਆ ਕਿ ਅਸੀਂ ਸਾਰੀਆਂ ਸਹੂਲਤਾਂ ਦੇ ਬਾਵਜੂਦ ਉਦਾਸ ਹੋ ਜਾਂਦੇ ਹਾਂ ਬਹੁਤ। ਸਾਡੀ ਸਰਕਾਰ ਦੀਆਂ ਹਦਾਇਤਾਂ ਤੋਂ ਅਭਵ ਜੀ, ਸੰਤਾਂ ਦਾ ਰੋਲ, ਹਾਂਜੀ ਬਿਲਕੁਲ, ਇੱਕ ਧਰਮ ਦਾ ਰੋਲ ਜੀ, ਦੂਜੇ ਸਾਡੇ ਗਵੱਈਏ ਜਿਹੜੇ ਹੈ ਉਹ ਇੰਨਾ ਕੁਛ ਅਨਰਥ ਬੋਲਦੇ ਆ, ਹਾਂਜੀ ਹਾਂਜੀ, ਅਤੇ ਉਹਨਾਂ ਦੇ ਨਾਲ ਲੋਕ ਇਕੱਠੇ ਇੰਨੇ ਕਿਉਂ ਹੁੰਦੇ ਆ? ਇਸ ਕਰਕੇ ਕਿ ਲੋਕਾਂ ਨੂੰ ਰਾਹ ਨਹੀਂ ਕੋਈ ਥਿਉਂਦਾ, ਲੋਕ ਰਾਹ ਭਾਲਦੇ ਆ ਜਿਉਣ ਲਈ। ਉਹ ਵੀ ਇਹ ਮਸਨੂਈ ਖੁਸ਼ੀ ਹੈ, ਇਹ ਕੋਈ ਵਕਤੀ ਖੁਸ਼ੀ? ਵਕਤੀ ਖੁਸ਼ੀ, ਲੋਕ ਆਸਰਾ ਭਾਲ, ਲੋਕਾਂ ਦੇ ਲੋਕ ਖਾਲੀ ਆ, ਲੋਕ ਆਸਰਾ ਭਾਲਦੇ ਆ ਜਿਉਣ ਦਾ ਜੀ, ਉਹ ਕਿਤੋਂ ਮਿਲਦਾ ਨਹੀਂ ਜੀ। ਜੋ ਵਾਅਦੇ ਸਰਕਾਰ ਕਰਦੀ ਹੈ ਉਹ ਪੂਰੇ ਨਹੀਂ ਹੁੰਦੇ, ਬਿਲਕੁਲ ਠੀਕ ਹੈ, ਇੱਕ ਗੱਲ। ਲੇਕਿਨ ਪੰਜਾਬ ਦਾ ਜਿਹੜਾ ਕਿਸਾਨ ਹੈ ਉਹ ਕੰਮ ਕਰਦਾ ਹੋਇਆ ਬੁੱਢਾ ਵੀ ਹੋ ਗਿਆ ਔਰ ਸਿਵਿਆਂ ਨੂੰ ਵੀ ਜਾ ਰਿਹਾ। ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਮੇਰੇ ਅੰਦਰ ਵੀ ਉਤਸ਼ਾਹ ਅਤੇ ਜੋਸ਼ ਹੈ, ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਕੰਵਲ ਸਾਹਿਬ ਦੇ ਚਿਹਰੇ ਦੀ ਆਭਾ ਦੇਖੋ, 95 ਸਾਲ ਦੀ ਉਮਰ ਕੁਝ ਮਹੀਨਿਆਂ ਬਾਅਦ ਹੋਣ ਵਾਲੀ ਹੈ, ਸੋਚੋ ਜ਼ਰਾ ਅਸੀਂ ਕਿੰਨੇ ਕੁ ਲੋਕ 95 ਸਾਲ ਦੀ ਉਮਰ ਤੱਕ ਪਹੁੰਚਦੇ ਹਾਂ। ਅੱਜ ਵੀ ਜਦੋਂ ਮੈਂ ਇਹਨਾਂ ਨੂੰ ਆਵਾਜ਼ ਮਾਰੀ ਜਾਂ ਸਾਡੇ ਦੂਰਦਰਸ਼ਨ ਵੱਲੋਂ ਸੁਨੇਹਾ ਗਿਆ ਤਾਂ ਇਹਨਾਂ ਨੇ ਕਿਹਾ ਮੈਂ ਕਿਤਾਬ ਪੂਰੀ ਕਰਨੀ ਆ, ਸਮਾਂ ਕੱਢਣਾ ਬੜਾ ਔਖਾ ਹੈ, ਮੈਂ ਕੋਈ ਪਿੱਛੇ ਛੱਡ ਕੇ ਨਾ ਚਲੇ ਜਾਵਾਂ, ਮੈਂ ਬੜਾ ਕੰਮ ਕਰਨਾ। ਮੈਨੂੰ ਲੱਗਦਾ ਕਿਰਤ ਦਾ ਸੰਕਲਪ ਕਿਤੇ ਖੁਰ ਗਿਆ। ਕੰਵਲ ਸਾਹਿਬ, ਮੈਂ ਗਾਸੋ ਜੀ ਨੂੰ ਨਾਲ ਤੋਂ ਜੋੜ ਲਵਾਂ? ਜੋੜੋ ਜੀ, ਹਾਂ ਕਿਉਂ ਨਹੀਂ। ਦੇਖੋ ਗੱਲ ਇਹ ਹੈ ਰੰਧਾਵੇ, ਪਿਆਰੇ ਪੁੱਤਰੋ, ਉਮਰ ਤਾਂ ਮੇਰੀ ਵੀ 82 ਸਾਲ ਦੀ ਹੈ, ਅਤੇ ਕਹਿਣ ਦਾ ਅਰਥ ਕੀ ਬਣਦਾ ਹੈ? ਤੁਹਾਡੀ ਅਜੇ ਥੋੜ੍ਹੀ ਜਿਹੀ ਘੱਟ, ਚਲੋ ਖੈਰ ਐਨੀ ਹੋਊ, ਕੋਈ ਗੱਲ ਨਹੀਂ, ਛੱਡੋ ਐਨੀ ਹੋਊ, ਮੈਂ ਕਾਹਨੂੰ ਅੰਗਰੇਜ਼ੀ 'ਚ ਬੋਲਣਾ ਸੀ। ਮੇਰਾ ਕਹਿਣ ਦਾ ਮਤਲਬ ਸਰਕਾਰ ਜਿਹੜੀ ਆ ਕਾਸ਼ 'ਚੋਂ ਥੋੜ੍ਹੇ ਜੰਮਦੀ ਹੈ, ਉਹ ਸਮਾਜ 'ਚੋਂ ਪੈਦਾ ਹੁੰਦੀ ਆ। ਠੀਕ ਹੈ, ਅੱਛਾ, ਜਦੋਂ ਅਸੀਂ ਸਰਕਾਰ ਦੇ ਇਸ ਗੱਲ 'ਚ ਕੰਵਲ ਜੀ ਕੀ ਕਹੋਗੇ, ਜਿਵੇਂ ਇਹਨਾਂ ਨੇ ਇੱਕ ਤਰ੍ਹਾਂ ਨਾਲ ਵਿਰੋਧ, ਇਹ ਗੱਲ ਵਿਰੋਧ ਨਹੀਂ, ਇਤਰਾਜ਼ ਯਥਾਰਥ, ਨਾ ਇਤਰਾਜ਼ ਹੈ ਨਾ ਵਿਰੋਧ ਹੈ, ਮੈਂ ਯਥਾਰਥ, ਦੋ ਵੱਡੇ ਵਿਦਵਾਨਾਂ ਦੇ ਵਿੱਚ ਵਿਰੋਧ ਆ ਰਿਹਾ, ਅਸੀਂ ਕਿਉਂ ਵਿੱਚ ਪਈਏ? ਬਈ ਗੱਲ ਇਹ ਹੈ ਕਿ ਸਰਕਾਰ ਜੋ ਵਾਅਦੇ ਕਰਕੇ ਜਾਂਦੀ ਹੈ ਉਹ ਵਾਅਦੇ ਪੂਰੇ ਨਹੀਂ ਹੁੰਦੇ, ਅਤੇ ਵਾਅਦਾ ਪੂਰਾ ਕਰਨ ਵਾਲੇ ਨੂੰ ਚੁਣ ਲਓ। ਵਾਅਦਾ ਪੂਰਾ ਕਰਨ ਨੂੰ ਚੁਣ ਲੱਗੇ ਅਸਮਾਨ ਤੋਂ ਤਾਂ ਆਉਣੋ ਰਹੇ, ਇਹੀ ਗੱਲ ਆ ਗਈ ਨਾ। ਇਸ ਗੱਲ ਦੇ ਵਿੱਚ ਮੈਂ ਥੋੜ੍ਹਾ ਜਿਹਾ ਸ਼ਾਮਿਲ ਹੋ ਜਾ, ਬਿਲਕੁਲ ਹੋਵੋ, ਕਿਉਂਕਿ ਹੁਣ ਇੱਥੇ ਗੱਲ ਜਿਹੜੀ ਹੋ ਗਈ, ਇਹਨਾਂ ਨੇ ਵੀ ਬਹੁਤ ਗੱਲ ਜੋ ਗੱਲ ਕਹੀ, ਇਹ ਡਾਊਨ ਟੂ ਦਾ ਅਰਥ ਆਪਾਂ ਕਹਿੰਦੇ ਹਾਂ, ਜ਼ਮੀਨ ਤੋਂ ਗੱਡੀ ਗੱਲ ਕਹੀ, ਇਹਨਾਂ ਨੇ ਵੀ ਜਿਹੜੀ ਗੱਲ ਕਹੀ ਉਹ ਵੀ ਵਿਚਾਰ ਕਰਨ ਵਾਲੀ ਗੱਲ ਹੈ, ਔਰ ਉਹ ਹੈ ਕਿ ਬਈ ਉਹ ਬੰਦੇ ਚੁਣ ਲਓ, ਔਰ ਉਹ ਬੰਦੇ ਚੁਣਨੇ ਚਾਹੀਦੇ ਨੇ, ਉਹ ਇਸ ਕਰਕੇ ਕਿ ਰਸਤਾ ਕਿੰਨੇ ਬਣਾਉਣਾ, ਪਰ ਸੇਠ ਸਾਹਿਬ ਨੌਜਵਾਨਾਂ ਨੇ ਬਣਾਇਆ, ਸੇਠ ਸਾਹਿਬ ਕੁਝ ਬੰਦੇ ਇਸ ਪੀੜ੍ਹੀ ਨੇ ਰਸਤਾ ਦਿਖਾਇਆ, ਸੇਠ ਸਾਹਿਬ ਕੁਝ ਲੋਕ ਅੱਛੇ ਵਾਲੇ ਲੋਕ ਜਿਹੜੇ ਆ, ਜਿਹੜੇ ਬੌਧਿਕ ਪੱਖੋਂ ਅਮੀਰ ਹੋਣ, ਮਾਨਸਿਕ ਪੱਖੋਂ ਤਗੜੇ ਹੋਣ, ਅਤੇ ਜਿਨ੍ਹਾਂ ਦੀ ਸੋਚ ਲੋਕਾਂ ਵੱਲ ਹੋਵੇ, ਉਹ ਅੱਗੇ ਕਿਉਂ ਨਹੀਂ ਆਉਂਦੇ?
ਰਵਾਇਤੀ ਸ਼ੈਲੀ ਉਹਦੇ ਚ ਪਹੁੰਚੇ ਨੇ, ਪਰ ਮੈਨੂੰ ਇੱਕ ਰੋਕਣਾ ਪੈ ਰਿਹਾ, ਦਰਸ਼ਕ ਆ ਗਏ, ਸਵਾਗਤ ਕਰਦੇ ਹਾਂ ਜੀ। ਸਵਾਗਤ ਹੈ ਜੀ। ਹੈਲੋ ਜੀ, ਜੀ ਸਵਾਗਤ। ਹਾਂਜੀ ਰੰਧਾਵਾ ਸਾਹਿਬ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੈਲੋ, ਤੁਹਾਡੀ ਆਵਾਜ਼ ਆ ਰਹੀ ਜੀ? ਆ ਰਹੀ ਜੀ। ਹਾਂਜੀ, ਜੋ ਡਿਸਕਸ਼ਨ ਹੈ ਆਪਣਾ ਚੱਲ ਰਿਹਾ ਹੈਗਾ ਜੀ, ਆਈ ਡਿਫੈਂਡ ਇਟ ਵੈਰੀ ਮਚ। ਔਰ ਮੈਂ ਇਹ ਕਹਿਣਾ ਚਾਹੁੰਦਾ ਹਾਂ ਜੀ, ਰੰਧਾਵਾ ਜੀ, ਉਹ ਮੇਰੀ ਦੀ ਕਹਾਵਤ ਹੈ ਨਾ ਕਿ ਆਲਵੇਜ਼ ਲੁੱਕ ਟੂ ਦੀ ਬ੍ਰਾਈਟਰ ਸਾਈਡ ਆਫ ਬੈਡ ਥਿੰਗਸ ਜੀ, ਤੇ ਜੋ ਸਿਚੁਏਸ਼ਨ ਅੱਜ ਚੱਲ ਰਹੀ ਹੈ, ਇਸ ਸਿਚੁਏਸ਼ਨ ਨੂੰ ਥੋੜ੍ਹਾ ਜਿਹਾ ਹੋਰ ਅੱਗੇ ਹੋ ਕੇ ਵੱਧ ਕੇ ਸਮਝਣ ਦੀ ਲੋੜ ਹੈਗੀ ਹੈ, ਤਾਂ ਕਿ ਪਾਰਲੀਮੈਂਟ 'ਚ ਜਦੋਂ ਜਾਵਾਂਗੇ ਤੇ ਉਹਨੂੰ ਠੀਕ ਕਰ ਲਵਾਂਗੇ। ਬਿਲਕੁਲ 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 ਜੀ। ਦੇਖੋ ਹੁਣ ਅਸੀਂ ਪੁਰਾਣੀ ਜੇ ਹੁੰਦੇ ਵੀ ਰਹਾਂਗੇ ਤੇ ਕੁਝ ਨਹੀਂ ਹੋਣਾ, ਅਸੀਂ ਪੰਜਾਬ ਤੋਂ ਬਾਹਰ ਬੈਠੇ ਹਾਂ, ਪਰ ਫਿਰ ਵੀ ਸਾਨੂੰ ਪੰਜਾਬ ਦਾ ਬਹੁਤ ਕੰਸਰਨ ਹੈ। ਸੋ ਲੈਟ ਅਸ ਬੀ ਵਿਦ ਦੀ ਲੀਡਰਸ਼ਿਪ, ਲੈਟ ਅਸ ਫਾਈਂਡ ਆਊਟ ਦਾ ਵੇ ਦੈਟ ਹਾਊ ਯੂ ਰੀਚ ਦੀ ਪਾਰਲੀਮੈਂਟ ਟੂ ਕ੍ਰੈਕ ਇਟ ਆਊਟ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ, ਪਰ ਤੁਹਾਡੇ ਬਿਲਕੁਲ ਠੀਕ ਹੈ, ਤੁਹਾਡੇ ਪਿੰਡਾਂ ਚ ਬਿਲਕੁਲ ਤੁਸੀਂ ਠੀਕ ਕਹਿੰਦੇ ਹੋ, ਪੁਰਾਣੀਆਂ ਗੱਲਾਂ ਛੱਡ ਕੇ ਥੋੜੇ ਜਿਹੇ ਨਵੇਂ ਪਾਸੇ। ਨਹੀਂ ਪਰ ਤੁਸੀਂ ਮੋਦੀ ਖਾਨਾ ਜਿਹੜਾ ਖੁੱਲ ਚੁੱਕਾ ਹੈ ਨਾ, ਆ ਗੁਰੂ ਨਾਨਕ ਸਾਹਿਬ ਦਾ ਮੋਦੀ ਖਾਨਾ ਜਿਹੜਾ ਚੱਲਿਆ ਹੁਣ ਦੁਬਾਰਾ, ਤੁਸੀਂ ਬਿਲਕੁਲ ਠੀਕ ਕਹਿੰਦੇ ਹੋ, ਲੇਕਿਨ ਸਾਡੇ ਪਿੰਡਾਂ ਦੇ ਵਿੱਚ ਅਜੇ ਵੀ ਕੁਛ ਲੋਕ ਰਾਹ ਤੱਕਦੇ ਨੇ ਜੀਵਨ ਦਾ, ਅਜੇ ਇਕੱਲੀਆਂ ਸੜਕਾਂ ਨਾਲ ਨਹੀਂ ਸਰਨਾ, ਅਜੇ ਮਨਾਂ 'ਚ ਰਾਹ ਬਣਾਉਣੇ ਪੈਣੇ ਨੇ। ਉਹਦੇ ਲਈ ਇਹ ਸਾਡੇ ਕੋਲ ਵਿਦਵਾਨ ਬੈਠੇ ਸੀ, ਅਸੀਂ ਤਾਂ ਇੱਕ ਛੋਟਾ ਜਿਹਾ ਤਰੀਕਾ ਲੱਭ ਲਿਆ ਕਿ ਕੁਛ ਨਵੀਆਂ ਗੱਲਾਂ ਕੱਢ ਲਈਏ। ਇਹਨਾਂ ਨੇ ਜਿਹੜੀ ਗੱਲ ਕਹੀ ਹੈ ਉਹ ਗੱਲ ਵੀ ਧਿਆਨ ਕਰੋ, ਉਹਨਾਂ ਨੇ ਇਹ ਕਿਹਾ ਅੰਗਰੇਜ਼ੀ, ਇਹਨਾਂ ਨੇ ਬੋਲੀ, ਮੈਂ ਵੀ ਬੋਲ ਦਿੰਦਾ, ਡੋਂਟ ਥਰੋ ਦਾ ਬੇਬੀ ਵਿਦ ਦਾ ਬਾਥ ਵਾਟਰ। ਔਰ ਇਸ ਕਰਕੇ ਬੱਚੇ ਨੂੰ ਨਾ ਬਾਹਰ ਸੁੱਟ ਦਿਓ। ਬੱਚਾ ਕਿਹੜਾ ਇਹ ਜਾਗਦਾ ਹੈ ਹਿੰਦੁਸਤਾਨ, ਇਸ ਜਾਗਦੇ ਹਿੰਦੁਸਤਾਨ 'ਚ ਸੁਪਨੇ ਕਿੰਨੇ ਭਰਨੇ ਨੇ ਨੌਜਵਾਨਾਂ ਨੇ, ਦੇ ਵਿੱਚ ਰਾਈਟਰਾਂ ਨੇ ਭਰਨੇ ਨੇ, ਸਿੱਖਿਆ ਸ਼ਾਸਤਰੀਆਂ ਨੇ ਭਰਨੇ ਨੇ, ਤੁਹਾਡੇ ਵਰਗੇ ਬੁਲਾਰਿਆਂ ਨੇ ਭਰਨੇ ਨੇ। ਕੰਵਲ ਸਾਹਿਬ ਜੀ, ਇਸ ਖਿਆਲ ਨੂੰ ਤੁਸੀਂ ਕਿਵੇਂ ਦਿਓਗੇ ਵਿਸਥਾਰ? ਗੱਲ ਇਹ ਹੈ ਕਿ ਬੁਨਿਆਦੀ ਤੌਰ 'ਤੇ ਸਰਕਾਰ ਜਿੱਥੇ ਖੜ੍ਹੀ ਹੈ ਉਹ ਲੋਕਾਂ ਨਾਲ ਨਹੀਂ ਖੜ੍ਹੀ, ਅਤੇ ਲੋਕ ਸਰਕਾਰ ਨੂੰ ਵਫਾ ਕਰਦੇ ਆ, ਉਹ ਵਫਾ ਜਿਹੜੀ ਆ ਉਹ ਉਹਨਾਂ ਨੂੰ ਕੁਛ ਦਿੰਦੀ ਨਹੀਂ ਜੀ। ਰੌਲਾ ਇਸ ਗੱਲ ਦਾ, ਵਾਅਦੇ ਜ਼ਰੂਰ ਕਰਦੇ ਨੇ ਪਰ ਵਾਅਦੇ ਪੂਰੇ ਕੋਈ ਨਹੀਂ ਕਰਦਾ। ਜੇ ਕਿਸਾਨ ਜਿਹੜਾ ਹੈ ਆਪਣੇ ਥਾਂ ਦੇ ਉੱਤੇ ਇੰਨਾ ਮਜਬੂਰ ਹੋ ਗਿਆ ਜੀ, ਬਾਹਰ ਨੂੰ ਜਾਣ ਵਾਸਤੇ ਜ਼ਮੀਨਾਂ ਵੇਚ ਵੇਚ ਕੇ ਬਾਹਰ ਨੂੰ ਜਾਣ ਵਾਸਤੇ ਵੀ ਤਿਆਰ ਹੈ, ਔਰ ਇੰਨੇ ਨਸ਼ੇ, ਉਹ ਆਪਣੇ ਮਨ ਨੂੰ ਤਸੱਲੀ ਦੇਣ ਵਾਸਤੇ ਇੰਨਾ ਨਸ਼ਈ ਹੋ ਗਿਆ। ਮੇਰੇ ਫਿਗਰਾਂ ਵਿੱਚ 70-75% ਪੰਜਾਬ ਦਾ ਜਿਹੜਾ ਨੌਜਵਾਨ ਹੈ ਉਹ ਸਾਰਾ ਅਮਲੀ ਹੋ ਗਿਆ। ਗਾਸੋ ਸਾਹਿਬ, ਪੰਜਾਬ ਦਾ ਬਹੁਤ ਬਹੁਤ ਨੁਕਸਾਨ ਹੋ ਗਿਆ ਇਹਨਾਂ ਦੀ ਵਜ੍ਹਾ। ਜਦ ਬੋਲ ਰਹੇ ਸੀ ਕਮਲ ਸਾਹਿਬ, ਕਿਸਾਨ ਹੀ ਨਹੀਂ, ਇੱਥੇ ਮੁਲਾਜ਼ਮ ਵੀ ਹੈ, ਇੱਥੇ ਨੌਕਰ ਵੀ ਨੇ, ਇੱਥੇ ਮਜ਼ਦੂਰ ਵੀ ਨੇ, ਮੇਰਾ ਕਿਸਾਨ ਕਹਿਣ ਤੋਂ ਛੋਟੇ ਦੁਕਾਨਦਾਰ ਵੀ ਨੇ, ਮੇਰਾ ਮਤਲਬ ਸਾਰੇ ਜਿਹੜੇ ਜ਼ਿੰਮੇਵਾਰ ਬੰਦੇ ਨੇ ਉਹ ਵਰਗ ਜਿਉਂਦੇ ਨੇ ਜਿਹੜੇ ਸਵੇਰ ਤੋਂ ਸ਼ਾਮ ਤੱਕ ਸਿਰ 'ਤੇ ਇੱਟਾਂ ਚੱਕਦੇ ਰਹਿੰਦੇ ਨੇ, ਔਰ ਇੱਥੇ ਉਹ ਵਰਗ ਵੀ ਛੋਟਾ ਹਟਵਾਣੀਆਂ ਵੀ ਜਿਉਂਦਾ ਹੈ ਜਿਹੜਾ ਛੋਟੇ ਜਿਹੇ ਪਰਚੂਨ ਅਤੇ ਦੁਕਾਨਦਾਰੀ ਸਾਰੇ ਕੰਮ ਕਰਨ ਵਾਲੇ, ਇੱਥੇ ਉਹ ਲੋਕ ਵੀ ਜਿਉਂਦੇ ਨੇ ਜਿਹੜੇ ਰਿਕਸ਼ਾ ਚਲਾਉਂਦੇ ਨੇ ਸਵੇਰ ਤੋਂ ਸ਼ਾਮ ਤੱਕ, ਇੱਥੇ ਥ੍ਰੀ ਵੀਲਰ ਦੀ ਤੁਆਂਖੀ ਹੋਈ ਉਹ ਜਿਹੜੀ ਕਾਰ ਬਣਾਇਆ ਉਹ ਪੀਂਦੇ ਨੇ, ਇੱਥੇ ਸੈਂਕੜੇ ਲੋਕ ਨੇ ਰੰਧਾਵਾ, ਬੇਰੁਜ਼ਗਾਰੀ ਚ ਜਿਉਂਦੇ ਨੇ, ਸਲੰਮ ਚ ਜਿਉਂਦੇ ਨੇ, ਨਰਕ ਵਰਗੀ ਜ਼ਿੰਦਗੀ ਜਿਉਂਦੇ ਨੇ, ਔਰ ਉਹਨਾਂ ਲੋਕਾਂ ਦੀ, ਵਿਦਿਆਰਥੀਆਂ ਦਾ ਭਵਿੱਖ ਸੁਰੱਖਿਅਤ ਨਹੀਂ ਹੈ, ਅਧਿਆਪਕ ਹਾਹਾਕਾਰ ਕਰਦਾ, ਤਨਖਾਹ ਮਿਲਦੀਆਂ ਨਹੀਂ, ਇਹ ਬਹੁਤ ਸਾਰੀਆਂ ਗੱਲਾਂ ਨੇ, ਟੈਂਕੀਆਂ 'ਤੇ ਚੜ੍ਹ ਜਾਂਦੀਆਂ ਨੇ ਉਹ ਮਿਡ ਡੇ ਮੀਲ ਵਾਲੀਆਂ ਵਿਚਾਰੀਆਂ, ਕੁੜੀਆਂ ਮਰ ਜਾਂਦੀਆਂ ਨੇ, ਇਹ ਗੱਲਾਂ ਇੱਕ ਇੱਕ ਥਾਂ ਨਹੀਂ, ਇੱਕ ਥਾਂ 'ਤੇ ਇਹਨੂੰ ਲਾਟੂ ਨੂੰ ਘੁਮਾਈ ਜਾਣ ਨਾਲ ਨਹੀਂ ਗੱਲ ਬਣਦੀ। ਇਹਨਾਂ ਨੇ ਜਿਹੜੀ ਗੱਲ ਕੀਤੀ, ਤਸਵੀਰ ਦਿਖਾਵਾਂ ਗਾਸੋ ਸਾਹਿਬ 'ਤੇ ਨਿਰਾਸ਼ਾਵਾਦੀ, ਤੁਸੀਂ ਇਹ ਗੱਲਾਂ ਕਰੋ ਤੇ ਨਿਰਾਸ਼ਾਵਾਦ ਨਹੀਂ। ਮੈਂ ਕਹਿੰਦਾ ਕਿ ਪੰਜਾਬ ਦਾ ਰਾਈਟਰ ਕਿੱਥੇ ਸੌਂ ਗਿਆ? ਪੰਜਾਬ ਦੇ ਰਾਈਟਰ ਨੇ ਸੁਪਨੇ ਕਿਉਂ ਨਹੀਂ ਦਿੱਤੇ? ਮੇਰਾ ਮੰਨਣਾ ਹੈ ਕਿ ਪੰਜਾਬ ਦੇ ਲੋਕਾਂ ਨੂੰ ਐਜੂਕੇਸ਼ਨ ਦੇਣੀ, ਉਹ ਵੀ ਤੇ ਲਿਖ, ਤੁਹਾਡੇ ਚੇਤਨਾ ਕਿਤਾਬ ਕਿੱਥੋਂ ਆਉਂਦੀ ਹੈ? ਤੁਸੀਂ ਲੋਕਾਂ ਨੇ ਪੰਜਾਬ ਦੇ ਬਚਪਨ ਨੂੰ ਖੜਾ ਕਰਨਾ, ਉਹਨਾਂ ਦੀ ਗਰੂਮਿੰਗ ਕਰਨੀ, ਦੋਨਾਂ ਬੰਦਾ ਦਾ ਇੱਜ਼ਤ ਕਰਦਾ, ਇੱਥੋਂ ਦੀ ਸੰਸਕ੍ਰਿਤੀ ਨੂੰ ਅਪ ਸੰਸਕ੍ਰਿਤੀ ਬਣਾਉਣਾ, ਇੱਥੋਂ ਦੀ ਰਹਿਤ ਮਰਜ਼ਾਦਾ ਨੂੰ ਅਸ਼ਲੀਲ ਬਣਾਉਣਾ, ਇੱਥੋਂ ਦੇ ਸੁਭਾਅ ਨੂੰ
ਤੇ ਸੰਸਕਾਰਾਂ ਨੂੰ ਉਹ ਮੈਂ ਸ਼ਬਦ ਵਰਤਾਂ ਕੀ ਉੱਧਰ ਤੋਰਨਾ ਔਰ ਸਮੁੱਚੇ ਪੱਛਮ ਦੇ ਪ੍ਰਭਾਵ ਦੇ ਅਧੀਨ ਜ਼ਿੰਦਗੀ ਨੂੰ ਲੰਗੜਾ ਕਰਨਾ ਔਰ ਫਿਰ ਇਹਨਾਂ ਗੱਲਾਂ ਉਹ ਗੱਲਾਂ ਕਰਨੀਆਂ ਬਣਦੀਆਂ ਕਿੱਥੇ ਕਰਾਂਗੇ ਜਾ ਕੇ ਵੋਟਾਂ ਤੇ ਵੋਟਾਂ ਤੇ ਭਾਸ਼ਾ ਨਹੀਂ ਆਉਂਦੀ ਉਹਨਾਂ ਨੂੰ ਤਾਂ ਉਹਨਾਂ ਨੂੰ ਗਾਸੋ ਸਾਹਿਬ ਕਿਹੜੇ ਨਵੇਂ ਮੌਕੇ ਲਈ ਅਸੀਂ ਇਹ ਗੱਲਾਂ ਛੱਡ ਦਿੰਨੇ ਵੀ ਫੇਰ ਕਰਾਂਗੇ ਸੇਠ ਸਾਹਿਬ ਬੈਠੇ ਨੇ ਸੇਠ ਸਾਹਿਬ ਵਾਲੇ ਜਿਹੜੀਆਂ ਗੱਲਾਂ ਹੁਣ ਗਾਸੋ ਸਾਹਿਬ ਥੋੜਾ ਜਿਹਾ ਸੇਠ ਸਾਹਿਬ ਇੱਕ ਸਵਾਲ ਲੈ ਲਓ ਸਵਾਲ ਲੈ ਲਓ ਇੱਕ ਸਵਾਲ ਲੈ ਲਓ ਮੈਂ ਇਹਨਾਂ ਦੀ ਗੱਲ ਨੂੰ ਥੋੜਾ ਜਿਹਾ ਸਵਾਲ ਤੇ ਲੈ ਲਓ ਸਵਾਲ ਇਹ ਹੈ ਕਿ ਤੁਸੀਂ ਸਿੱਖਿਆ ਸ਼ਾਸਤਰੀ ਰਹੇ ਹੋ ਮੇਰਾ ਸਵਾਲ ਬਹੁਤ ਜ਼ਰੂਰੀ ਹੈ ਕਿ ਕਿਸੇ ਵੀ ਵੋਟ ਪਾਉਣ ਤੱਕ ਗਏ ਬੰਦੇ ਨੂੰ 18 ਸਾਲ ਦੇ ਬੰਦੇ ਨੂੰ ਬਚਪਨ ਦੇ 3 ਸਾਲਾਂ ਤੋਂ ਪੜ੍ਹਾਇਆ ਜਾਂਦਾ ਅਤੇ ਉਹਦੀ ਮਾਨਸਿਕਤਾ ਦੇ ਵਿੱਚ ਉਹ ਸਭ ਕੁਝ ਪਾਇਆ ਜਾਂਦਾ ਹੈ ਤੁਹਾਨੂੰ ਲੱਗਦਾ ਕਿ ਸਿੱਖਿਆ ਪ੍ਰਣਾਲੀ 'ਚ ਵੀ ਘਾਟ ਰਹਿ ਗਈ ਕਿਤਾਬਾਂ ਦੇ ਵਿੱਚ ਜਿਹੜੀ ਸਾਡੀ ਅਖਲਾਕ ਦੀ ਗੱਲ ਕਿਰਦਾਰ ਦੀ ਗੱਲ ਐਥਿਕਸ ਦੀ ਗੱਲ ਉੱਥੇ ਕਿਤੇ ਕਮੀ ਰਹਿ ਗਈ ਇਤਿਹਾਸ ਦੀ ਭੂਗੋਲ ਦੀ ਔਰ ਖਾਸ ਤੌਰ 'ਤੇ ਧਰਮ ਦੀ ਗੱਲ ਉੱਥੇ ਵੀ ਕਚਿਆਈ ਰਹਿ ਗਈ ਬਿਲਕੁਲ ਠੀਕ ਕਹਿ ਰਹੇ ਹੋ ਹੁਣ ਤੋਂ ਆ ਜਾਓ ਸਿੱਖਿਆ ਲਾ ਜੀ ਜੀ ਸਿੱਖਿਆ ਨੇ ਕੀ ਦਿੱਤਾ ਇਹ ਕਲਚਰ ਦੀ ਗੱਲ ਕਰਦੇ ਨੇ ਇਹ ਰਿਲੀਜਨ ਦੀ ਗੱਲ ਕਰਦੇ ਨੇ ਇਹ ਲਿਟਰੇਚਰ ਦੀ ਗੱਲ ਕਰਦੇ ਨੇ ਪਰ ਆ ਕੀ ਗਿਆ ਕੰਜ਼ੂਮਰ ਕਲਚਰ ਆ ਕੀ ਗਿਆ ਜੋਬ ਓਰੀਐਂਟੇਸ਼ਨ ਆ ਕੀ ਗਈ ਪਲੇਸਮੈਂਟ ਜਿਸ ਵੇਲੇ ਪਲੇਸਮੈਂਟ ਦੀ ਦੌੜ ਲੱਗੇਗੀ ਜੋਬ ਓਰੀਐਂਟੇਸ਼ਨ ਦੀ ਔਰ ਇਹ ਜਿਹੜੀ ਸਿੱਖਿਆ ਦੀ ਗੱਲ ਕਰਦੇ ਹੋ ਆਮ ਤੌਰ ਦੇ ਉੱਪਰ ਜਿਹੜੀ ਪ੍ਰਾਈਵੇਟਾਈਜੇਸ਼ਨ ਆਫ ਐਜੂਕੇਸ਼ਨ ਹੋ ਰਹੀ ਹੈ ਉਹ ਸਾਰੀ ਦੀ ਸਾਰੀ ਦੁਕਾਨਦਾਰੀ ਹੋ ਰਹੀ ਹੈ ਜਿਸ ਉਹਦੇ 'ਚੋਂ ਆਈਡੀਅਲਿਜ਼ਮ ਜਿਹੜਾ ਉਹ ਬਾਹਰ ਜਾ ਰਿਹਾ ਜਦੋਂ ਆਦਰਸ਼ ਬਾਹਰ ਜਾਏਗਾ ਉਦੋਂ ਕੀ ਆਏਗਾ ਮਟੀਰੀਅਲਿਜ਼ਮ ਆਏਗਾ ਭੌਤਿਕਵਾਦ ਆਏਗਾ ਉਦੋਂ ਕੀ ਆਏਗਾ ਉਪਭੋਗਤਾ ਸੰਸਕ੍ਰਿਤੀ ਆਏਗੀ ਜਦੋਂ ਉਪਭੋਗਤਾ ਸੰਸਕ੍ਰਿਤੀ ਆਏਗੀ ਉਦੋਂ ਜਿਹੜੀ ਅਸਲ ਸੰਸਕ੍ਰਿਤੀ ਹੈ ਜਿਹਨੂੰ ਅਸੀਂ ਰੋਸ਼ਨ ਸੰਸਕ੍ਰਿਤੀ ਕਹਿੰਦੇ ਹਾਂ ਉਹ ਡੁੱਬ ਜਾਏਗੀ ਇਹਨੂੰ ਕਿੰਨੇ ਬਾਹਰ ਕੱਢਣਾ ਸੇਠ ਸਾਹਿਬ ਜਦੋਂ ਪ੍ਰਾਈਵੇਟ ਜਦੋਂ ਪ੍ਰਾਈਵੇਟ ਉੱਭਰਦਾ ਹੈ ਉਹ ਉਦੋਂ ਉੱਭਰਦਾ ਜਦੋਂ ਸਰਕਾਰੀ ਤੰਤਰ ਡਿੱਗ ਪੈਂਦਾ ਮਰ ਜਾਂਦਾ ਰਾਈਟ ਔਰ ਸਰਕਾਰੀ ਤੰਤਰ ਨੂੰ ਕਿੰਨੇ ਚੁੱਕਣਾ ਇਹ ਜਿਹੜੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋ ਰਹੀਆਂ ਇਹਦੇ 'ਚ ਪਾਓ ਵੋਟਾਂ ਆਪਣੀ ਵੋਟ ਦਾ ਅਸਲ ਮੈਂ ਤਾਂ ਨੋਟਾਂ ਦੇ ਖਿਲਾਫ ਹਾਂਜੀ ਤੇ ਤੁਸੀਂ ਜਾ ਕੇ ਨੋਟਾਂ ਦੀ ਇਹਦਾ ਮਤਲਬ ਕੀ ਹੋਇਆ ਕਿ ਤੁਸੀਂ ਬਾਹਰ ਨਿਕਲ ਗਏ ਬਿਲਕੁਲ ਲੜਾਈ 'ਚੋਂ ਕਿਉਂ ਬਾਹਰ ਨਿਕਲੇ ਮੈਂ ਨੋਟਾਂ ਦੇ ਸਖ਼ਤ ਖਿਲਾਫ ਹਾਂ ਨੋਟਾਂ ਨਹੀਂ ਪਾਉਣੀਆਂ ਸੀ ਅਸੀਂ ਇਹਨਾਂ ਦਾ ਮੁਲਿਆਂਕਣ ਕਰਕੇ ਇਹਨਾਂ 'ਚੋਂ ਵਰਸ 'ਚੋਂ ਬੈਟਰ ਕੱਢਣਾ ਔਰ ਵਰਸ 'ਚੋਂ ਜਦੋਂ ਬੈਟਰ ਕੱਢਾਂਗੇ ਔਰ ਫਿਰ ਇਹ ਰਾਈਟ ਟੂ ਰਿਕਾਲ ਦੀ ਗੱਲ ਹੋ ਸਕਦੀ ਹੈ ਗਾਸੋ ਸਾਹਿਬ ਜਿਹੜੀ ਕੁਛ ਸਾਨੂੰ ਡੈਮੋਕ੍ਰੇਸੀ ਨੇ ਕੁਛ ਨਹੀਂ ਦਿੱਤਾ ਹਾਂ ਬਿਲਕੁਲ ਬਹੁਤ ਵੱਡੀ ਗੱਲ ਕਿ ਲੋਕਤੰਤਰ ਦੇ ਵਿੱਚੋਂ ਅੱਜ ਤੱਕ ਲੋਕਤੰਤਰ ਨੇ ਜੇ ਸਾਨੂੰ ਜਿੰਨੀ ਮਿਹਨਤ ਕੀਤੀ ਗਈ ਹੈ ਮਿਹਨਤ ਲੁੱਟ ਉਨੀ ਉਦੋਂ ਵੱਧ ਲੁੱਟੀ ਗਈ ਹੈ ਜੀ ਇਸ ਕਰਕੇ ਜੇ ਮਿਹਨਤ ਕਰਨ ਵਾਲੇ ਲੋਕਾਂ ਦੀ ਹੌਸਲਾ ਅਫਜ਼ਾਈ ਨਹੀਂ ਹੋਏਗੀ ਤੇ ਗਾਂਹ ਮੁਲਕ ਤੇ ਦੇਸ਼ ਕਿੱਥੇ ਜਾਏਗਾ ਗਾਸੋ ਸਾਹਿਬ ਨੇ ਵੀ ਇਹੀ ਗੱਲ ਕਹੀ ਸੀ ਕਿ ਕੁਛ ਪਰਸੈਂਟ ਲੋਕ ਜਿਹੜੇ ਪੂੰਜੀਵਾਦੀ ਸਮਾਜਵਾਦ ਦੀ ਗੱਲ ਸਾਮਰਾਜਵਾਦ ਦੀ ਗੱਲ ਰੰਧਾਵਾ ਸਾਹਿਬ ਮੈਂ ਜਦੋਂ ਗਣਤੰਤਰ ਸ਼ਬਦ ਤੁਹਾਡੇ ਨਾਲ ਸਾਂਝਾ ਕੀਤਾ ਸੀ ਜੀ ਜਸ ਆਪਣੇ ਸਾਰੇ ਦਰਸ਼ਕਾਂ ਨਾਲ ਸਾਂਝਾ ਕੀਤਾ ਸੀ ਰਵਾਇਤ ਬੜੀ ਸਿੱਧੀ ਅਤੇ ਸਾਫ਼ ਹੈ ਜਦੋਂ ਮਨੁੱਖ ਨੂੰ ਤੇਹ ਲੱਗਦੀ ਹੈ ਨਾ ਖੂਹ ਕੋਲੇ ਜਾਂਦਾ ਹੈ ਖੂਹ ਮਨੁੱਖ ਕੋਲੇ ਜਾਂਦਾ ਨਹੀਂ ਜਾਂਦਾ ਇਹਦਾ ਮਤਲਬ ਅਜੇ ਤੱਕ ਇਹ ਖੂਹ ਨਹੀਂ ਬਣ ਸਕੇ ਜਿਹੜੇ ਲੀਡਰ ਨੇ ਸਾਡੇ ਇਹ ਪਾਣੀ ਨਹੀਂ ਬਣ ਸਕੇ ਝਰਨਾ ਨਹੀਂ ਬਣ ਸਕੇ ਝਰਨਿਆਂ ਤੋਂ ਤਾਂ ਬੜੀ ਆਸ ਹੁੰਦੀ ਹੈ ਹਾਂਜੀ ਇਹ ਮੈਂ ਇਹ ਗੱਲਾਂ ਇਸ ਲਈ ਨਹੀਂ ਕਹਿ ਰਿਹਾ ਮੈਂ ਜਿਵੇਂ ਗੁਰੂਦੇਵ ਨੇ ਮੈਂ ਕਿਉਂਕਿ ਇਹਨਾਂ ਦੇ ਮੈਂ ਨਾ ਥੋੜ੍ਹਾ ਜਿਹਾ ਸੰਕੋਚ ਕਰਦਾ ਵੀ ਮੇਰੇ 'ਚ ਕਿਤੇ ਉਦੰਡਤਾ ਨਾ ਆ ਜਾਵੇ ਅਤੇ ਇਸ ਲਈ ਮੈਂ ਆਪਣੇ ਆਪ ਨੂੰ ਸੰਕੁਚਿਤ ਰੱਖਦਾ ਨਹੀਂ ਤਾਂ ਵਿਸ਼ਵ ਦੀ ਇਸ ਵੇਲੇ ਪੂਰੀ ਬਾਹ ਲੱਗੀ ਹੋਈ ਹੈ ਵੀ ਇਹਦੇ ਜਿਉਂਦੇ ਜਾਗਦੇ ਸੂਬੇ ਨੂੰ ਪੰਜਾਬ ਨੂੰ ਵਿਕਲਾਂਗ ਕਿਵੇਂ ਕਰਨਾ ਹੈ ਠੀਕ ਹੈਂਡੀਕੈਪਡ ਕਿਵੇਂ ਕਰਨਾ ਨਸ਼ੇ ਕਿਤੇ ਬਗਲ ਬਲੇ ਤੋਂ ਕੋਈ ਗੱਲ ਆ ਗਈ ਤਾਂ ਸੁਣਾ ਦੇ ਭਾਈ ਨਹੀਂ ਇੱਕ ਦਰਸ਼ਕ ਆਏ ਆ ਤੁਸੀਂ ਆਪਣੀ ਲੈ ਜਾ ਚ ਰਹੋ ਕੋਈ ਨਹੀਂ ਮੇਰਾ ਕੀ ਆ ਸੁਣਾ ਭਾਈ ਦੱਸ ਦੇ ਕਿਹੜਾ ਨਹੀਂ ਉਹ ਉਹਨਾਂ ਦੀ ਗੱਲ ਸੁਣਾ ਸਵਾਗਤ ਕਰਦੇ ਹਾਂ ਜੀ ਸਵਾਗਤ ਕਰਦੇ ਹਾਂ ਜੀ ਸਵਾਗਤ ਹੈ ਜੀ ਨਮਸਕਾਰ ਨਮਸਕਾਰ ਜੀ ਸਰ ਪਾਰਲੀਮੈਂਟ ਦੀ ਮਰਿਆਦਾ ਦੀ ਗੱਲ ਹੋਈ ਸ਼ੇਰ ਸਾਹਿਬ ਨੇ ਲੋਕ ਅੱਕ ਗਏ ਨੇ ਇਹ ਵੀ ਗੱਲ ਕਹੀ ਬਾਕੀ ਅੱਕ ਗਏ ਨੇ ਇਹ ਵੀ ਚੀਜ਼ ਤੋਂ ਅੱਕ ਗਏ ਕਹਿੰਦੇ ਕਿ ਪਾਰਲੀਮੈਂਟ ਦੀ ਮਰਿਆਦਾ ਬਾਰੇ ਗੱਲ ਕੀਤੀ ਉਸ ਵੀ ਲੋਕ ਅੱਕੇ ਨੇ ਜੀ ਮੈਂ ਸਰ ਇਹ ਕੁਐਸਚਨ ਕਰਾਂਗਾ ਸ਼ੇਰ ਸਾਹਿਬ ਤੋਂ ਮੈਂ ਪ੍ਰਸ਼ਨ ਪੁੱਛਣਾ ਚਾਹਾਂਗਾ ਕਿ ਕੀ ਇਹਦੇ ਬਾਰੇ ਮਰਿਆਦਾ ਪਾਰਲੀਮੈਂਟ ਦੀ ਨਾ ਭੰਗ ਹੋਵੇ ਕੋਈ ਕਾਨੂੰਨ ਬਣਿਆ ਜਿਹੜੀ ਇਹ ਪ੍ਰੈਜੈਂਟਲੀ ਲੋਕ ਸਭਾ ਦੇ ਇਲੈਕਸ਼ਨ ਹੋ ਰਹੇ ਨੇ ਕਿਸੇ ਵੀ ਪਾਰਟੀ ਨੇ ਆਪਣੀ ਮੈਨੀਫੈਸਟੋ ਵਿੱਚ ਲਿਖਿਆ ਕਿ ਆਪਾਂ ਲੋਕ ਸਭਾ ਦੀ ਮਰਿਆਦਾ ਭੰਗ ਨਹੀਂ ਕਰਾਂਗੇ ਛੋਟਾ ਜਿਹਾ ਪ੍ਰਸ਼ਨ ਨਾਲ ਮੇਰਾ ਹੋਰ ਹੈ ਕਿ ਪਰਟੀਕੁਲਰ ਪੰਜਾਬ ਦੀ ਗੱਲ ਕਰਾਂ ਨਾ ਸਾਰੇ ਆਲ ਇੰਡੀਆ ਲੈਵਲ ਦੀ ਗੱਲ ਕਰਾਂਗਾ ਪੰਜਾਬ ਦੇ ਵਿੱਚ ਕੀ ਮੀਡੀਆ ਪਾਰਲੀਮੈਂਟ ਸਾਡਾ ਪੰਜਾਬ ਦਾ ਜਿਹੜਾ ਸਰੋਕਾਰ ਹੈ ਉਹਦੇ ਵਿੱਚ ਆਪਣੀ ਭੂਮਿਕਾ ਸਸ਼ਕਤ ਨਿਭਾ ਰਿਹਾ ਸੇਠ ਸਾਹਿਬ ਬਿਲਕੁਲ ਠੀਕ ਗੱਲ ਕਹੀ ਇਹਨਾਂ ਨੇ ਦੋ ਗੱਲਾਂ
पार्लीमेंट की मर्यादा जिहड़ी है वह बार बार भंग हुई है। इत्थे तक कि जिहड़े सवाल पूछे जाते हैं उन्हां वास्ते भी नोट साडे पार्लीमेंटेरियन ने स्वीकार किए तो उहदे ते केस चले ने। बिल्कुल पार्लीमेंट दे विच नोट भी लहराए गए, पार्लीमेंट दे विच रुकावटां पा पा के सैशन नूं जाया कीता गया। लेकिन असीं वह पिछे नूं देख के अगे वाल देखना बंद नहीं कर सकते। मीडिया की गल इन्हां ने की, ठीक है, भुगतान पत्रकारिता की गल कर रहे हैं, मीडिया जर्नलिज्म की गल कर रहे हैं। मीडिया जर्नलिज्म भी कंज्यूमर कल्चर की देन है और उदे विच लोकी उत्थे भी नोट लपेट रहे ने। पर अज ये कहंदे ने कानून कि कानून नाल चीज़ां, कानून तो ज़्यादा ज़्यादा जरूरी है जागृति। और जागृति किते पैदा होनी, जिस तरह दा इन्होंने सवाल किया, इन्होंने सवाल किया ना कि मर्यादा दी 65 सालां च आई क्यों नहीं जागृति 65 सालां इहदे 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 वास्ते जिहड़ी गल गासो साहब कह रहे ने एक बड़ा वड्डा षड्यंत्र इंटरनेशनल लैवल की मैं नहीं गल करता, नैशनल लैवल पर भी वो षड्यंत्र हो रहा है कि लोग पिछे रहन, रिएक्शनरी रहन, पिछा खिचू रहन, बैकवर्ड रहन। कंवल साहब उस वास्ते कंवल साहब के जिहड़े राइटर ने, कंवल साहब साजिश कहंदे ने कि एक साजिश है जिहदे विच लोकां नूं अनपढ़ रख के ते उल्लू सिद्धा कीता जा सकदा। गल इह है वी सरमाएदारी दा नेम है एक तरह नाल लुटना, लुटना वो किवें लुट सकदे ने, ते जे लोकां नूं स्याणे बना दिता वो लुट नहीं सकदे। बिल्कुल ठीक है। इस करके जो मेहनत पंजाब दे पंजाब ने दित्ती सारे हिंदुस्तान नूं, जो इनाज जिन्ना उहने कम कीता है उन्हों वो मुल नहीं मिलया और करजाई इन्ना कर दिता कि वह बाहर भजना शुरू करता या मरना शुरू करता उन्हें। बिल्कुल इस करके कि पंजाब नू बचाउन वास्ते पंजाब दे लोकां ने या पंजाब दी सरकारां ने तो बिल्कुल ही नहीं कीता, वो तो 5 साल मुड़ के ऐशा करते हैं। जी जी, मैं गासो साहब एक बहुत बुनियादी सवाल पूछूंगा कि तुहानू लगता है कि जिहड़ी वोट का दिन है, वोट का दिन है, उस दिन लोगों नूं हुम हुमा के अपना पक्ष रखना चाहिए। जिवें गल इन्होंने नोटा की कीती है कि सेठ साहब कहिंदे मैं उहदे हक च नहीं, मतलब जे कोई पसंद नहीं तो घट्टो घट्ट उन्हां नूं डी बार कहिंदे आ कि घट्टो घट्ट 5 साल लई बाहर ते कढ दिओ सारे कैंडीडेट, इन्ने ते उत्साह ना आ जाओ। दावा साहब वोटां दे अनुपात दी गल नहीं है, गल तां भावनात्मक तौर पर किसी कौम दे बहुत सचेत होण दी गल, प्रतीक वजो, प्रतीक वजो। हुण रही गल ये बई असी जिवें हुण गुरुदेव कंवल साहब कही जाते ने क्यों जी उद्योग जिहड़े ने उन्हां ने इस देश की समुची आर्थिकता नूं कित्थे लैंदा, उन्हां दी भूमिका नूं अनडिट किवें करदी है, कीता नहीं जा सकदा, और उन्हां लोकां दी भूमिका नूं अनडिट किवें करदी है, अनाज तो बिना एडा कुछ कपड़े, शानदार कपड़े, शानदार चीज़ां खाण लई भोजन पदार्थ दी ढंग, और विज्ञानियों नूं किवें असीं छड्डदे हां जिन्हां ने अजे आ विज्ञान है जी, मेरा बूथा दिसी जांदा है, ये विज्ञान है, मेरी बोली पिंडा च चली जांदी है, इहनूं मैं अनडिट करदे हां। इहदा मतलब कणक छोले मक्की पैदा करना मूल रूप में, मैं जानदा भी मजदूरी ते किसानी कुलीन कल्चर नूं पैदा करन दा मूल तत् है, लेकिन उन्हां हिस्सों नूं मैं किवें भुल जाना जिन्हां दे योगदान ते समुचा हिंदुस्तान अगे जा रहा है। पर गासो साहब एक बहुत वड्डा सच ये भी है कि जिस दिन अफरा तफरी फैलूगी उस दिन वड्डे वड्डे उद्योग वड्डे वड्डे लोकां घर छड्ड के जिंदरे मारे बिना दौड़ जाना, पिंडां दे विच हालात बदतर हैगे कि नहीं, नशा किस पद्धर तक गया तुहानूं पता है, किस पद्धर तक लड़ाइयां झगड़े होंदे, इहदे लई रोकणा बड़ा गुआ नहीं भेजिया गया। हाँ पर गया है तां, मैं तुहानूं मालवे दीआं ओह गल्लां की दसां, एक जदों डब्बी जिहड़ी 150 दी मिलदी सी ओह 400 दी 450 दी गोलियां क्यों विकण लग गईआं, और गभरू जो तुम कमल की सेहत का गल किया अज के गभरुआ चो गल कि है जी नूर वागू टहकती महकती हो पिछे एक कारण है, कौन खाता खट्टी लस्सी, कौन पीता है मक्खन, कौन खाता है, हूँ तो दूजा की सुना। पर गासो साहब तुम कंवल साहब न रोक तो सकते हो, इतराज भी ला सकते हो भी सुनो, नहीं गासो साहब एक गल तो पक्की है ना कि 95 साल की उम्र के पंजियां तीयां चालियां सालां च लिखे नॉवल नहीं भुल सकते जिन्हां दे विच इन्नी वरायटी है। मैं दर्शकों के सामने जाऊँगा, एक कॉलर साडे नाल है, उन्हां नूं लैणा चाहूँगा जी। हाँ जी, हाँ जी, स्वागत है जी। अपनी गल रखो। हाँ जी, हाँ जी, सत श्री अकाल जी, सत श्री अकाल सर जी। हाकम सिंह भानगर बोल रहे हैं, तुहाडा नाम दे रहे हैं जी स्क्रीन ते। हाँ जी, हाँ जी जी, स्वागत। हाँ जी
ਸਰ ਮੈਂ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਬਾਰੇ ਮਸਲਾ ਚੱਲ ਰਿਹਾ ਸੀ ਜੀ ਪੰਜਾਬ ਜਿਹੜਾ ਆਤਮ ਹੱਤਿਆ ਵੱਲ ਵੱਧ ਰਿਹਾ ਹੈ ਹਾਂਜੀ ਪੰਜਾਬ ਦੀ ਕਿਸਾਨੀ ਜਿਹੜੀ ਦਿਨ ਪਰ ਦਿਨ ਇਹਦਾ ਲੱਕ ਟੁੱਟ ਰਿਹਾ ਕਿਸਾਨ ਕਰਜ਼ਈ ਹੁੰਦਾ ਜਾ ਰਿਹਾ ਜੀ ਪਰ ਜਿਹੜੇ ਸਾਡੇ ਅੱਜ ਉਮੀਦਵਾਰ ਨੇ ਉਹਨਾਂ ਦੀ ਇਨਕਮ ਇੱਕ ਪਲਾਨ ਦੇ ਵਿੱਚ ਕਈ ਗੁਣਾ ਵੱਧ ਚੁੱਕੀ ਹੈ ਠੀਕ ਹੈ ਪੰਜਾਬ ਕੰਗਾਲ ਹੁੰਦਾ ਜਾ ਰਿਹਾ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਇਨਕਮ ਪਿਛਲੇ ਪਲਾਨ ਦੇ ਵਿੱਚ ਕਈ ਗੁਣਾ ਵੱਧ ਚੁੱਕੀ ਹੈ ਇਹ ਕਿੱਥੇ ਇੱਕ ਜਾ ਕੇ ਮਤਲਬ ਇਹ ਫਰਕ ਪੈਂਦਾ ਇਹਦਾ ਮੈਂ ਜਿਹਾ ਜੀ ਜਵਾਬ ਮੈਂ ਰੋਕ ਨਹੀਂ ਕਿਉਂਕਿ ਜਿਹੜੀ ਗੱਲ ਇਹਨਾਂ ਨੇ ਕਹੀ ਇਹ ਬਹੁਤ ਜ਼ਿਆਦਾ ਸੋਚਣ ਵਾਲੀ ਗੱਲ ਹੈ ਕਿ ਜਿਹੜੀਆਂ ਪਿਛਲੀਆਂ ਇਲੈਕਸ਼ਨਾਂ ਤੋਂ ਬਾਅਦ ਨਵੇਂ ਇਹ ਤਾਂ ਕਰੋੜਪਤੀਆਂ ਦੀ ਇਲੈਕਸ਼ਨ ਹੋ ਰਹੀ ਹੈ ਹਰ ਉਮੀਦਵਾਰ ਦੇਖ ਲਓ ਪੰਜ ਪੰਜ ਗੁਣਾ ਕਿੱਥੋਂ ਇੱਥੋਂ ਕਿ ਕੌਣ ਬੋਲ ਰਿਹਾ ਇਹਦੇ ਪਿੱਛੇ ਭ੍ਰਿਸ਼ਟਾਚਾਰ ਬੋਲ ਕੌਣ ਬੋਲ ਰਿਹਾ ਇਹਦੇ ਪਿੱਛੇ ਕਾਲਾ ਧਨ ਬੋਲ ਔਰ ਉਹਦੇ ਪਿੱਛੇ ਕੌਣ ਬੋਲ ਰਿਹਾ ਸੁੱਤੀ ਸਰਕਾਰ ਬੋਲ ਰਹੀ ਉਹਦੇ ਪਿੱਛੇ ਕੌਣ ਬੋਲ ਰਿਹਾ ਬਿਊਰੋਕਰੇਸੀ ਬੋਲ ਰਹੀ ਹੈ ਜਿਹੜੀ ਕਿ ਇੱਕ ਜੁੰਡਲੀ ਬਣ ਗਈ ਇੱਕ ਨੈਕਸਸ ਬਣ ਗਿਆ ਇੱਕ ਪਾਸੇ ਬਿਊਰੋਕਰੇਸੀ ਹੈ ਦੂਸਰੇ ਪਾਸੇ ਭ੍ਰਿਸ਼ਟ ਨੇਤਾ ਨੇ ਔਰ ਤੀਸਰੇ ਪਾਸੇ ਸੁੱਤੇ ਆਦਰਸ਼ ਨੇ ਔਰ ਇੱਥੋਂ ਕੌਣ ਨਿਕਲੇਗਾ ਇਹਨਾਂ ਨੇ ਹੁਣੇ ਗੱਲ ਕੀਤੀ ਕਿ ਖੂਹ ਸੁੱਕ ਗਏ ਗ੍ਰੀਨ ਰੈਵੋਲਿਊਸ਼ਨ ਦੇ ਖੂਹ ਵੀ ਸੁੱਕ ਗਏ ਅਸੀਂ ਗ੍ਰੀਨ ਰੈਵੋਲਿਊਸ਼ਨ ਇੱਥੇ ਸ਼ੁਰੂ ਕੀਤੀ ਰੰਧਾਵਾ ਸਾਹਿਬ ਕਰਕੇ ਅਤੇ ਉਹ ਅੱਜ ਸੁੱਕ ਗਏ ਸਾਰੇ ਨਵੇਂ ਖੂਹ ਪੁੱਟਣ ਦੀ ਲੋੜ ਹੈ ਨਵੇਂ ਖੂਹ ਕੌਣ ਪੁੱਟੇਗਾ ਨਵੇਂ ਖੂਹ ਪੁੱਟੇਗੀ ਅੱਧੀ ਜਨਸੰਖਿਆ ਜਿਹੜੀ ਕਿ ਨੌਜਵਾਨਾਂ ਦੀ ਹੈ ਨੌਜਵਾਨਾਂ ਨੂੰ ਸ਼ਰਾਬ ਦੇ ਨਸ਼ਿਆਂ ਦੇ ਭਟਕਣ ਤੋਂ ਬਾਹਰ ਕੱਢਣ ਦੀ ਲੋੜ ਹੈ ਔਰ ਬਾਹਰ ਕੌਣ ਕੱਢੇਗਾ ਬਾਹਰ ਕੱਢੇਗੀ ਨੈਚੁਰਲੀ ਥੋੜ੍ਹੇ ਜਿਹੀਆਂ ਆਈਆਂ ਸਾਡੇ ਸਾਹਮਣੇ ਗੱਲਾਂ ਜਿਸ ਵੇਲੇ ਦਿੱਲੀ ਦੇ ਵਿੱਚ ਕੋਈ ਨਵੇਂ ਕਾਨੂੰਨ ਬਣੇ ਅੱਜ ਔਰਤਾਂ ਦੇ ਬਲਾਤਕਾਰ ਦੇ ਬਾਰੇ ਤੁਹਾਡਾ ਮਤਲਬ ਲੋਕ ਸ਼ਕਤੀ ਜਿਹੜੀ ਲੋਕ ਸ਼ਕਤੀ ਨੂੰ ਜਾਗਰਤ ਕਿੰਨਾ ਕਰਨਾ ਪਾਰਲੀਮੈਂਟ ਦੀਆਂ ਨਾ ਇਸ ਇਲੈਕਸ਼ਨ ਨੇ ਕਰਨਾ ਵੋਟਾਂ ਦਾ ਮੁੱਲ ਸਮਝੋ ਬਿਲਕੁਲ ਔਰ ਵੋਟਾਂ ਨੂੰ ਇਸ ਕਰਕੇ ਨਾ ਘਰੋਂ ਨਿਕਲੋ ਕਿ ਛੱਡੋ ਯਾਰ ਕੋਈ ਬਦਲਣਾ ਹੀ ਛੁੱਟੀ ਨਾ ਵੇਖੋ ਨਹੀਂ ਨਹੀਂ ਛੱਡੋ ਯਾਰ ਕੋਈ ਬਦਲਣਾ ਮੈਂ ਸੇਠ ਸਾਹਿਬ ਗਾਸੋ ਸਾਹਿਬ ਵੱਲ ਜਾਣਾ ਕਿਉਂਕਿ ਸਮਾਂ ਦੋ ਢਾਈ ਮਿੰਟ ਬਚਿਆ ਜੀ ਗਾਸੋ ਸਾਹਿਬ ਕੁਛ ਕਹਿ ਰਹੇ ਹੋ ਤੁਸੀਂ ਲੋਕ ਮਾਨਸਿਕਤਾ ਲੋਕ ਚਿੱਤ ਲੋਕ ਬੁੱਧ ਜਿਹੜਾ ਨਾ ਉਹਨੂੰ ਇਸ ਤਰ੍ਹਾਂ ਦਾ ਜ਼ਹਿਰੀਲਾ ਬਣਾਉਣ ਲਈ ਇਹਨੂੰ ਪ੍ਰਦੂਸ਼ਿਤ ਕਰਨ ਲਈ ਇੱਕ ਬਹੁਤ ਵੱਡੀ ਯੋਜਨਾ ਤੁਰ ਰਹੀ ਹੈ ਬਿਲਕੁਲ ਔਰ ਉਸ ਯੋਜਨਾ ਵਿੱਚ ਤੁਸੀਂ ਜਿਹੜੀਆਂ ਗੱਲਾਂ ਕੀਤੀਆਂ ਬੜੀਆਂ ਪਿਆਰੀਆਂ ਗੱਲਾਂ ਨੇ ਇਹ ਗੱਲ ਨਹੀਂ ਹੈ ਵੀ ਇਹ ਰਾਜ ਰੌਲੇ ਵਾਲੀ ਗੱਲ ਹੈ ਜਿਵੇਂ ਫਰਜ਼ ਕਰੋ ਅਨੁਪਾਤੀ ਤੌਰ 'ਤੇ ਅਸੀਂ ਵੇਖਦੇ ਹਾਂ ਬਹੁਤ ਸਾਰੇ ਸੂਬਿਆਂ ਦਾ ਅਨੁਪਾਤ ਪੰਜਾਬ ਨੂੰ ਪੰਜਾਬ ਬਹੁਤ ਆਰਥਿਕ ਤੌਰ 'ਤੇ ਅੱਗੇ ਸੀ ਇਹਦਾ ਮਤਲਬ ਕਿਸ ਬਿਉਂ ਦੇ ਤਹਿਤ ਹੇਠਾਂ ਆਇਆ ਨੰਬਰ 1 ਤੇ ਸੀ ਸਦਾ ਹਾਂ 1 ਤੇ ਸੀ ਉਹਦੀ ਜ਼ਿੰਮੇਵਾਰੀ ਕਿਹਦੇ ਸਿਰ ਹੈ ਹੁਣ 97 ਉਹ ਜ਼ਿੰਮੇਵਾਰੀ ਵੋਟਣ ਲਈ ਨਹੀਂ ਜਦੋਂ ਉੱਠਦਾ ਤੇ ਫਿਰ ਉਹ ਕਹਿੰਦਾ ਮੈਂ ਇਹ ਇੱਥੇ ਹੈ ਮੈਂ ਇਹ ਇੱਥੇ ਹੈ ਇਹਦਾ ਅਰਥ ਇਹ ਬਣਦਾ ਵੀ ਉਸ ਸ਼ੈਤਾਨੀਅਤ ਨੂੰ ਉਸ ਕੁਚੱਜ ਨੂੰ ਪਛਾਣਨ ਦੀ ਲੋੜ ਹੈ ਕੋ ਕਰਮ ਨੂੰ ਸਮਝਣ ਦੀ ਲੋੜ ਪਛਾਣਨ ਦੀ ਲੋੜ ਹੈ ਪਛਾਣਨ ਦੀ ਪਹਿਚਾਣਨ ਦੀ ਬੜਾ ਕੁਛ ਹੈ ਲੇਕਿਨ ਜਾਂਦੇ ਜਾਂਦੇ ਸਿਰਫ ਇੱਕ ਲਾਈਨ ਦੇ ਵਿੱਚ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕਰਨੀ ਤੁਸੀਂ ਉਹ ਕਰਦੇ ਬਈ ਸੁਚੇਤ ਹੋ ਕੇ ਵੋਟ ਪਾਓ ਸਾਰਥਿਕ ਕਵਲ ਸਾਹਿਬ ਵੋਟ ਦੀ ਸਾਰਥਿਕ ਕਵਲ ਸਾਹਿਬ ਅਸੀਂ ਸਮਾਂ ਮੁੱਕ ਗਿਆ ਲੇਕਿਨ ਪੰਜਾਬ ਦੀ ਉਹ ਧਿਰੋ ਤੁਸੀਂ ਜਿਹੜੀ ਜਿਉਂਦੀ ਜਾਗਦੀ ਹੈ ਜਿਹੜੀ ਵਸਦੀ ਰਸਦੀ ਹੈ ਜਿਹਨੇ ਮੇਲੇ ਵੀ ਵਿਉਂਤੇ ਨੇ ਵੇਲੇ ਮੇਲੇ ਵੀ ਚਿਤਵੇ ਨੇ ਅਤੇ ਲੋਕਾਂ ਨੂੰ ਬੜਾ ਸੋਹਣੇ ਸੁਪਨੇ ਵੀ ਦਿੱਤੇ ਆ ਕੀ ਕਹੋਗੇ ਕੀ ਕਹੋ ਇਹਨਾਂ ਹਾਲਾਤ ਵਿੱਚ ਪੰਜਾਬ ਜਿਹੜਾ ਉਹ ਖੁਰ ਗਿਆ ਖੁਰ ਰਿਹਾ ਖੋਰਿਆ ਜਾ ਰਿਹਾ ਜਿਨ੍ਹਾਂ ਨੇ ਪੰਜਾਬ ਨੂੰ ਬਚਾ ਕੇ ਰੱਖਣਾ ਉਹਨਾਂ ਦੀ ਕਿਤੇ ਸੁਣਵਾਈ ਨਹੀਂ ਗਾਸੋ ਸਾਹਿਬ ਉਹ ਸੁਣਵਾਈ ਹੋਏਗੀ ਇਸ ਦੀ ਇੱਕ ਲੇਖਕ ਨੂੰ ਉਮੀਦ ਹੈ ਇੱਕ ਸਿੱਖਿਆ ਸ਼ਾਸਤਰੀ ਨੂੰ ਉਮੀਦ ਹੈ ਇੱਕ ਨੌਜਵਾਨ ਨੂੰ ਉਮੀਦ ਹੈ ਕਮਲ ਸਾਹਿਬ ਇਹੋ ਹੀ ਤੁਹਾਡੀ ਪੂਰੇ ਉਮਰ ਦੀ ਕਾਲਨਾ ਦੀ ਸਾਡੀ ਸਲਾਮ ਕਾਲਨਾ ਦਾ ਰੋਮਾਂਸਵਾਦ ਦੀ ਵੀ ਹਾਂਜੀ ਮੈਂ ਕਿਹਾ ਤੁਸੀਂ ਕੁਛ ਕਹਿ ਰਹੇ ਸੀ ਇਸ ਮੁੱਦੇ ਕਹਿਣਾ ਮੈਂ ਲਾਸਟ ਪਲਾਂ ਵਿੱਚ ਕਹਾਲ 'ਚ ਮੈਂ ਨਹੀਂ ਕਹਿਣਾ ਚਾਹੁੰਦਾ ਜਿਹਦੇ ਨਾਲ ਕੋਈ ਵਿਸ਼ੇਸ਼ ਮੇਰੀ ਤਾਂ ਵਿਧੀ ਬੇਅੰਤ ਇਹ ਹੈ ਵੀ ਜ਼ਿੰਦਗੀ ਬਿਲਕੁਲ ਖੁਸ਼ ਇਖਲਾਕ ਹੈ ਔਰ ਖੁਸ਼ਖਬਰੀ ਦੀ ਉਡੀਕ ਕਰਦੀ ਹੈ ਨਿੱਤ ਸੂਰਜ ਚੜ੍ਹਦਾ ਹੈ ਸੂਰਜ ਦਾ ਚਾਨਣ ਜਿਹੜਾ ਹੈ ਇਹ ਹਿੰਦੁਸਤਾਨ ਦੇ ਮੱਥੇ 'ਤੇ ਤਿਲਕ ਵਾਂਗ ਚੜ੍ਹਦਾ ਇਹ ਹਾਲਾਤ ਹਲੇ ਔਰ ਹਾਲਾਤ ਨੂੰ ਮਨੁੱਖ ਬਦਲਦਾ ਹੈ ਮਨੁੱਖ ਨੇ ਬਦਲਿਆ ਸੰਨ 47 'ਚ ਜਿਹੜਾ ਸੀ ਹਾਲਾਤ ਸਾਡੇ ਹੱਥੋਂ ਲੁਕਾ ਕੇ ਹਾਲੇ ਤੱਕ ਤਾਂ ਹਾਲਾਤ ਸਾਨੂੰ ਡੂੰਘੇ ਖਾਰੇ ਕੀ ਸੁੱਟ ਰਹੇ ਹੈ ਅਸੀਂ ਪਾਏ ਤੁਸੀਂ ਬੜੀ ਛੇਤੀ ਕਹਿਣੇ ਹੋ ਇਹ ਲੇਖਕ ਨੇ ਇਹਨਾਂ ਦੀਆਂ ਕਿਤਾਬਾਂ ਇੱਥੇ ਯੂਨੀਵਰਸਿਟੀਆਂ ਨੇ ਇੱਥੇ ਐਸਟੈਬਲਿਸ਼ਮੈਂਟ ਹੈ ਉਹ ਇਹਨਾਂ ਚੀਜ਼ਾਂ ਨੂੰ ਕਿਉਂ ਆਉਣ ਦੇ ਗਾਸੋ ਸਾਹਿਬ ਬਹੁਤ ਬਹੁਤ ਧੰਨਵਾਦ ਸੇਠ ਸਾਹਿਬ ਤੁਹਾਡਾ ਵੀ ਧੰਨਵਾਦ ਕਵਲ ਸਾਹਿਬ ਤੁਹਾਡਾ ਵਿਸ਼ੇਸ਼ ਧੰਨਵਾਦ ਤੁਸੀਂ ਸਾਡੇ ਜੀਵਨ ਦੀ ਸਾਰ ਆਗੋ ਪਰ ਤੁਹਾਡੇ ਵੱਲ ਵੇਖ ਵੇਖ ਅਸੀਂ ਜਿਉਂਦੇ ਹਾਂ ਲੇਖਕ ਲੋਕਾਂ ਵੱਲ ਸੋ ਦਰਸ਼ਕੋ ਤੁਹਾਡਾ ਵੀ ਧੰਨਵਾਦ 30 ਅਪ੍ਰੈਲ ਨੂੰ ਵੋਟਾਂ ਨੇ ਇਹ ਵੋਟਾਂ ਨੇ ਕਿਸਮਤ ਬਦਲਣੀ ਹੁੰਦੀ ਹੈ ਔਰ ਮੈਨੂੰ ਲੱਗਦਾ ਹੈ ਕਿ ਤੁਸੀਂ ਉਤਸ਼ਾਹ ਨਾਲ ਆਪਣਾ ਹਿੱਸਾ ਪਾਓਗੇ ਅਸੀਂ ਨਿਰਾਸ਼ਾਵਾਦੀ ਬਿਲਕੁਲ ਨਹੀਂ ਗੇ ਨਕਾਰਾਤਮਕ ਗੱਲਾਂ ਬਿਲਕੁਲ ਨਹੀਂ ਕਰਦੇ ਲੇਕਿਨ ਤੁਹਾਡੇ ਤੋਂ ਆਸ ਕਰਦੇ ਹਾਂ ਕਿ ਸਾਨੂੰ ਚੰਗਾ ਸਮਾਜ ਦੇਣ ਲਈ ਤੁਸੀਂ ਹੰਬਲਾ ਮਾਰੋ ਧੰਨਵਾਦ